जायदाद का झगड़ा साढ़े पंजाब दे विच कदे मुक नहीं सकता। ये साडी जट बरादरी दे विच बहुत वड्डी समस्या है। थोड़े अपने जे तुसीं संभालदे हो उही ही बगाने बढ़ जांदे ने। नंबर 3 ते इंडिया दी कॉल है, सो सब चेक कर लो इंडिया दी कॉल जिहड़ी है, ट्रेस कर लिया करो कॉल, क्योंकि आप मेक श्योर कई बारी। नंबर 3 कॉल तो इंडिया तो बोल रहे हो? हाँ जी, हाँ जी, वापसी सत श्रीकाल जी। की नाम थोड़ा? मेरा नाम दीपक शर्मा जी, चंडीगढ़ तो करता। हाँ जी, की कहना चाहो शर्मा साहब, बोलो। बस जी गल ये बाहर लैन उन्होंने जेडे पिछे जे बंदे रिश्तेदार होंगे टेकिंग फॉर ग्रांटेड ले लेंगे, भाई इन्होंने कहना कोई नहीं समझ है ना, जिम्मेवारी जो किसी घर के बंदे दिखती जाए ना तो थोड़ा जा सेत भी रखना चाहिए। पर यह गल है जो पिछले ठगी मारे जम पुठा सीधा कर दे तो दुख बहुत होता, क्योंकि बंदा पूरा सेत करके एडे वे चेक फड़ा के जाता अपनी कोठी का काम सामभ्या। मेरी एक रिक्वेस्ट है, इदा के बहुत देखिए साढ़े पिंड रिश्तेदारी जी इदा होया बाहर लिया थोड़ा टाइम कट के आप काम करवाना चाहिए, क्योंकि दूजा बंदा थोड़ी अलगर्जी कर लगा इस मामले के लिए, जे आप वो खड़ के कराया जाए तो किसी को दोष देना फिर चंगा नहीं। पर हों कई बहुत केस देखे हों बहर लिया जल्द बंदा बहर बैठा उन्हें की पता पिछे की हो रहा काम की कोठी का। जिम्मेवार देके आया तो कोठी सत्यानाश कर दिता तो बिल्डर ना रल गया तो बार कोठी बनी नहीं तो पैसे खा गए, कोई है ऐसे होर लोग कहने तैयार है? नंबर 4 कॉलर तुसी कित्थे बोल रहे हो? बासी साहब जिंदाबाद। कॉलर की कहना चाहते हो? मैं पुछा के पब्लिक ओपिनियन गल करनी, मैंने कहा हां जी इन्हां नाल ही बजुर्गां नाल गल करनी है, उदो बाद चो आके मतलब के बोल जांदे जी, क्योंकि जस्ट नॉट रिस्पेक्ट ऑफ द बिजनेस, क्योंकि ना इन्ने साल से सब हो गया ने माइंड नहीं करना, क्योंकि जे आप पे नहीं करेंगे टेंशन तो ये जरा शो आ डीरेलिंग जरा डे बाय डे जी बढ़ जाऊगी, तो बार बार बेनती ट्राई टू अंडरस्टैंड व्हाट आई एम सेइंग, क्योंकि वी हैव द सिचुएशन चो लंघ रहे हैं, क्योंकि हालात ठीक नहीं है, क्योंकि बेनती कर रहे हैं बार बार कि आप थोड़ी जी पे टेंशन होर करिए, क्योंकि बेनती करो कि प्लीज उ लोग कॉल करना जिन्होंने साढ़े गल करना है, क्योंकि ये जो होस्ट बैठने बड़ी समस्या आती है। नंबर 6 कॉल प्लीज। भगवान सिंह बोल रहा जी आस्ट्रेलिया तो, अंकल जी गल कर सकता जी? जी गल करो जी। जी अंकल जी सत श्रीकाल जी। सत श्रीकाल जी, गुरजिंदर सिंह बोल रहा। हाँ जी, हाँ जी अंकल जी, तुम कितने रहने जी आस्ट्रेलिया च? अभी मेलबोर्न रहने जी। मैं भी मेलबर्न ही रहना जी अंकल जी, तुम आप मिलके मतलब थोड़ा दुख साझा करते हैं जी, बाकी सही मैं क्रेगी बार नहीं रहना जी, कोई नी मैं थोनू एतवार मिलता। रविंदर सिंह तुम हम थोड़े मुताबिक थोड़े भरा ने थोड़े हेरो फेरी की किन्ने डॉलर ने की है, लख की दो लख की तीन लख की किन्ने काम होने वाला जो नहीं किया थोड़े भरा ने? जो किया वो भी जो कुछ किया जाए ना भी किए बराबर है जी, जो किया भी है नहीं कुछ ना कुछ तो किया होगा, कंधा खड़ी कीतिया डोर दरवाजे नहीं लगे, किन्ने काम होने वाला ने नहीं किया जी? पहली गल तो पेट नहीं किया है, और जरा मैं कहरा कोट लवा के आया ना, कहरा कोट किया प्राइमर कहते मैं 70,000 दिता, इन्होंने एक भी लाइट नहीं लाई, 20,000 दिया वो इन्होंने मैनू कहा जी कोठी बनाई वह बिल दे के नहीं गए जी, मेरे अजक नहीं वो घर च बिजली है नहीं, 10,000 इन्हों का बिल मैं पे किया बिजली का हूं। बासी साहब ये तो साढ़े लोकल बंदे ने जी, इन्हों की हेल्प करो जी प्लीज। मिंद्रपाल जी मेरा सवाल यह नहीं है 20,000 10,000 में पूछा, किन्ना थोड़े मुताबिक किन्ना भरा ने हेराफेरी कर ली, किन्ने की लख की 2 लख की 3 लख की? घट तो घट भी 5 लख से उरे नहीं होनी जी, लोग कहते अद्धे पैसे का बनता मकान इन्ने आ नहीं, अद्धे पैसे तो नहीं बनता, 11 लख रुपये अजकल 2 कमरे बन दे उठे इन्नी महंगाई उठे आफ्टर ऑल तुसी किन्ने कोठी बनाई है तुहानू सी मेरे कोल 2 कमरे पहला सी जी उठे खड़े
ਬਿਲਕੁਲ ਮਾਈਂਡ ਨਹੀਂ ਕਰਨਾ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਕਹਿੰਦੇ 45 ਸਾਲ ਹੋ ਗਏ ਮੈਨੂੰ ਆਏ ਨੂੰ ਬਾਹਰ ਆਏ ਨੂੰ 45 ਸਾਲਾਂ ਦੇ ਵਿੱਚ ਤੋਂ ਉੱਥੋਂ ਫਿਰ ਇੰਨਾ ਕੁ ਵੀ ਨਹੀਂ ਜੁੜਿਆ ਕਿ ਜਾਂਦੀ ਉਮਰੇ ਤੁਸੀਂ ਆਪਦਾ ਮਤਲਬ ਕਿ ਬਹਿ ਕੇ ਖਾ ਸਕਦੇ ਤੇ ਰਹਿੰਦੀ ਗੱਲ ਉੱਥੇ 5-5-6-6 ਲੱਖ ਰੁਪਈਆ ਤਾਂ ਵਾਸ਼ਰੂਮ ਬਣਾਉਣ 'ਤੇ ਲੱਗ ਜਾਂਦਾ ਜੀ ਤੁਸੀਂ 20 ਲੱਖ ਰੁਪਈਏ 'ਚ ਐਡੀ ਵੱਡੀ ਕੋਠੀ ਭਾਲਦੇ ਜਿਹੜਾ ਤੁਸੀਂ ਮੈਂ ਭੇਜਿਆ ਮੈਂ ਦੇਖਿਆ ਤੀਜਾ ਤੁਹਾਡੇ ਨਿਆਣੇ ਕਿੱਥੇ ਆ ਨਿਆਣੇ ਨਹੀਂ ਪੈਰਵਾਈ ਕਰਦੇ ਪਿਓ ਨੂੰ ਪੰਚਾਇਤ ਭਰੀ ਦੇ ਵਿੱਚ ਧੱਕੇ ਪੈ ਜਾਣ ਤੇ ਨਿਆਣਿਆਂ ਦਾ ਤਾਂ ਮਤਲਬ ਕਿ ਇਹਦੇ ਉੱਤੇ ਤਾਂ ਕੋਈ ਜ਼ਰੂਰੀ ਕੰਮ ਹੀ ਨਹੀਂ ਰਹਿ ਗਿਆ ਬਾਅਦ ਚੋਂ ਧੱਕੇ ਪੈ ਜਾਣ ਬਹੁਤ ਵੱਡੀ ਗੱਲ ਹੋ ਜਾਂਦੀ ਜੀ ਇਹ ਹਾਂ ਮਾੜਾ ਜਿਹਾ ਫਿਰ ਆਪਾਂ 45 ਸਾਲਾਂ ਦੇ ਵਿੱਚ ਇੰਨਾ ਵੀ ਨੀ ਕਮਾ ਸਕੇ ਅੱਜ ਸਾਨੂੰ ਬਿਲਡਰ ਦੇ ਵਿੱਚ ਵੀ ਅੱਜ ਸਾਨੂੰ ਸਾਡੇ ਤਾਏ ਚਾਚਿਆਂ ਦੇ ਵਿੱਚ ਵੀ ਆਪਣੇ ਸਾਲਿਆਂ ਦੇ ਵਿੱਚ ਵੀ ਸਾਰਿਆਂ ਜੀ ਨੁਕਸ ਲੱਗਦਾ ਨਹੀਂ ਕਿਸੇ ਦੇ ਵਿੱਚ ਮੈਨੂੰ ਨੁਕਸ ਨਹੀਂ ਜੀ ਹੈਗਾ ਮੈਂ ਕੰਮ ਕਰਾ ਪੈਸੇ ਦਿੱਤੇ ਕੰਮ ਕਰਾਓ ਇਹ ਮੈਨੂੰ ਆਪਣੀ ਰੇਸ਼ਮ ਮੈਨੂੰ ਰਸੀਦ ਦੇ ਦੇਵੇ ਤੁਸੀਂ ਤੁਹਾਡੀ ਇੱਥੇ ਪੈਨਸ਼ਨ ਵੀ ਲੱਗੀ ਹੋਈ ਹੈ ਤੁਸੀਂ ਜਾਂਦੀ ਉਮਰੇ ਮੰਨ ਕੇ ਸੌਰੀ ਟੂ ਸੇ ਮੰਨ ਕੇ ਇਸ ਉਮਰ ਦੇ ਵਿੱਚ ਜਾ ਕੇ ਉੱਥੇ ਕੋਠੀ ਪਾਉਣ ਵਾਲੀ ਗੱਲ ਸੋਚੀ ਕਿਉਂਕਿ ਤੁਹਾਡੀ ਜਿਸ ਹਿਸਾਬ ਨਾਲ ਤੁਹਾਡੀ ਟੋਨ ਹੈ ਤੁਸੀਂ ਬੋਲ ਰਹੇ ਹੋ ਨਾ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਦਾ ਕਹੀ ਰਿਹਾ ਵੀ ਵੈਰ ਪਵਾਉਣ ਵਾਲੀ ਗੱਲ ਹੋ ਜਾਂਦੀ ਹੈ ਨਿਆਣਿਆਂ ਦਾ ਪਰ ਤੁਹਾਡੇ ਤਾਂ ਚਲੋ ਨਿਆਣੇ ਕੁਸਕਦੇ ਹੀ ਨਹੀਂ ਤੁਹਾਡੇ ਪੈਨਸ਼ਨ ਲੱਗੀ ਹੋਈ ਹੈ ਤੁਹਾਡੇ ਬੱਚੇ ਜਿਹੜੇ ਨੇ ਵੱਡੇ ਨੇ ਵਿਆਹੇ ਹੋਏ ਨੇ ਸਾਰੇ ਦੋ ਵਿਆਹੇ ਹੋਏ ਜੀ ਦੋ ਰਹਿੰਦੇ ਆ ਇਹ ਤੁਹਾਨੂੰ ਪੈਨਸ਼ਨ ਲੱਗੀ ਹੋਈ ਹੈ ਇਸ ਮੁਲਕ ਦੇ ਵਿੱਚ ਹਾਂਜੀ ਕਿੰਨੀ ਆਉਂਦੀ ਪੈਨਸ਼ਨ ਉਹ ਪੈਨਸ਼ਨ ਆਉਂਦੀ ਹੈ ਜੀ 17-18 ਸੌ ਹੋ ਜਾਂਦੀ ਹੈ ਮੀਆਂ ਬੀਬੀ ਦੋਨਾਂ ਦੀ ਹਾਂਜੀ ਮਹੀਨੇ ਦੀ $17-18 ਕਿ ਇੰਡੀਆ ਦੀ ਕਿੰਨੀ ਬਣ ਜਾਂਦੀ ਆ ਨਹੀਂ ਫੋਰਟਨਾਈਟ ਲਈ ਜੀ ਫੋਰਟਨਾਈਟ ਨਹੀਂ ਹੁੰਦੀ ਮੈਂ ਇੱਥੇ ਫੋਰਟਨਾਈਟ ਮੈਂ ਸਮਝ ਗਿਆ 15 ਦਿਨ ਬਾਅਦ ਓਕੇ ਪਰ ਤੁਸੀਂ ਮਹੀਨੇ ਦੀ ਕਿੰਨੀ ਤੁਹਾਨੂੰ ਬਣ ਜਾਂਦੀ ਮਹੀਨੇ ਦੇ ਕਿੰਨੇ ਬਣਦੇ ਤੀਵੀਂ ਆਦਮੀ ਤੁਹਾਨੂੰ ਹਸਬੈਂਡ ਵਾਈਫ ਦੋਨਾਂ ਨੂੰ ਉਹ ਪੈਸੇ ਆਉਂਦੇ ਜੀ ਜੁੜਦਾ ਤਾਂ ਕੁਛ ਨਹੀਂ ਹੈਗਾ ਡਸਨਟ ਮੇਕ ਐਨ ਡਿਫਰੈਂਸ ਜੇ 50-50 ਸਾਲ ਦੇ ਤੁਸੀਂ ਰੱਜੇ ਨਹੀਂ ਗਏ ਤੁਸੀਂ ਸਾਰੀ ਉਮਰ ਨਹੀਂ ਰੱਜਣਾ ਮੇਰੇ ਕਹਿਣ ਦਾ ਭਾਵ ਹੈ ਕਿ ਇੰਡੀਆ ਦੇ ਕਿੰਨੇ ਪੈਸੇ ਬਣਦੇ ਤੁਹਾਨੂੰ 1900 ਇੰਡੀਆ ਦੀ ਗੱਲ ਕਰਦਾ ਇੰਡੀਆ ਦੇ ਕਿੰਨੇ ਬਣ ਜਾਂਦੇ ਆ ਇੰਡੀਆ ਦਾ ਤੁਸੀਂ ਹਿਸਾਬ ਲਾਓਗੇ ਕਿੰਨੇ ਬਣ ਜਾਂਦੇ ਆ ਇੰਡੀਆ ਨੂੰ ਕਦੀ ਭੇਜੇ ਨਹੀਂ ਜੀ ਪੈਸੇ ਮੈਂ ਓਹੋ ਮਾਈ ਗੋਡ ਤੁਸੀਂ ਅਜੀਬ ਬੰਦੇ ਹੋ ਮੈਂ ਹੈਰਾਨ ਹਾਂ ਤੁਹਾਡੇ ਤੋਂ ਮੇਰਾ ਸਵਾਲ ਤੁਹਾਨੂੰ ਇਹ ਕਿ ਤੁਸੀਂ ਜੇ ਕੈਲਕੂਲੇਟ ਕਰਨਾ ਹੋਵੇ ਬਸ 90,000 ਬਣ ਜਾਂਦਾ ਜੀ ਇਹਨਾਂ ਨੂੰ ਨਹੀਂ ਪਤਾ ਕੈਲਕੂਲੇਸ਼ਨ ਇਹਨਾਂ ਨੇ ਏਕਾ ਦੂਆ ਕਰਕੇ ਨੰਬਰ ਲਿਖਿਆ 90,000 ਬਣ ਜਾਂਦਾ 1700 ਦੇ ਹਿਸਾਬ ਨਾਲ ਜੀ ਇੰਡੀਆ ਦਾ ਤੁਹਾਨੂੰ ਲੱਖ ਰੁਪਈਆ ਇੰਡੀਆ ਬਣ ਜਾਂਦਾ ਹੈ ਆਪਣੀ ਪੈਨਸ਼ਨ ਦਾ ਇੰਡੀਆ ਹੁਣ ਕਦੇ ਭੇਜਣੇ ਜੀ ਹਾਂਜੀ ਜਦੋਂ ਰੱਖ ਲਓ ਮੰਨ ਲੈਣਾ ਲੱਖ ਨਹੀਂ ਬਣਨਾ ਜੀ ਹੈ ਲੱਖ ਨਹੀਂ ਬਣਨਾ ਫੋਰਟਨਾਈਟ ਦਾ ਫੋਰਟਨਾਈਟ ਨਹੀਂ ਆਮ ਟੱਕ ਐਨੀਵੇ ਮੰਥ ਦਾ ਬਣ ਜਾਂਦਾ ਜੀ ਮਹੀਨੇ ਦਾ ਮਹੀਨੇ ਦਾ ਕਿੰਨਾ ਬਣ ਜਾਂਦਾ ਮਹਿੰਦਰ ਪਛਵਿੰਦਰ ਗੋ ਹੈਡ ਬਾਸੀ ਸਾਹਿਬ ਸਤਿ ਸ੍ਰੀ ਅਕਾਲ ਬਾਸੀ ਸਾਹਿਬ ਉਹਨਾਂ ਨੂੰ 45 ਸਾਲ ਹੋ ਗਏ ਜੀ ਆਇਆਂ ਨੂੰ 45 ਸਾਲ ਦਾ ਟਾਈਮ ਬਹੁਤ ਲੰਮਾ ਪੀਰੀਅਡ ਹੁੰਦਾ ਵਾ ਜੀ ਉਹ ਇੱਕ ਤਾਂ ਉਦਾਂ ਬਜ਼ੁਰਗ ਆ ਉਹਨਾਂ ਨੇ ਆਪਦੀ ਹੈਸੀਅਤ ਦੇ ਬਰਾਬਰ 20 ਲੱਖ ਰੁਪਏ ਦੇ ਉੱਥੇ ਕੋਠੀ ਤਿਆਰ ਕੀਤੀ ਹੈ ਜੀ 20 ਲੱਖ ਰੁਪਏ ਉੱਥੇ ਹਰੇਕ ਬੰਦੇ ਕੋਲ ਨਹੀਂ ਹੁੰਦਾ ਜੀ ਤੇ ਸਾਰੇ ਆ ਤੁਹਾਡੇ ਜਿਹਨੇ ਤਕੜੇ ਨਹੀਂ ਸਾਰੇ ਆਪਣੇ ਜਿਹਨੇ ਉਹਨਾਂ ਨੇ ਆਪਦੀ ਹੈਸੀਅਤ ਦੇ ਮੁਤਾਬਿਕ 20 ਲੱਖ ਦੀ ਕੋਠੀ ਕਾਹਦੀ ਆਪਦੇ ਮੁੰਡਿਆਂ ਨੂੰ ਤਾਂ ਨਹੀਂ ਇਨਵੋਲਵ ਕਰਦੇ ਉਹਨੇ ਕੋਠੀ ਕਿਹੜੀ ਬਣ ਜਾਂਦੀ ਇੰਡੀਆ ਜੀ ਅੰਕਲ ਜੇ ਤਾਂ ਨਿੱਕੀ ਨਿੱਕੀ ਗੱਲ ਤੇ ਕਹੀ ਜਾਂਦਾ ਮੇਰੇ ਦਰਵਾਜ਼ੇ ਨੀ ਲਾਏ ਮੇਰੇ ਕੈਮਟਾਂ ਨੀ ਬਣਾਈਆਂ ਮੇਰਾ ਆਹ ਨੀ ਕੀਤਾ ਜੀ ਜਿੰਨਾ ਕੁ ਉਹਨਾਂ ਨੇ ਦਿੱਤਾ ਹੁੰਦਾ ਜੀ ਉਨੇ ਕੁ ਦੇ ਵਿੱਚ ਹੋ ਜਾਂਦਾ ਬਾਅਦ ਚ ਜਦੋਂ ਨਾ ਆਪਾਂ ਦੂਜੇ ਦੀ ਕੋਠੀ ਦੇਖ ਲੈਂਦੇ ਆ ਉਹਦੇ ਵਿੱਚ ਚੂਜ਼ ਕਰਨ ਲੱਗ ਪਏ ਸਾਡੀ ਚ ਆਹ ਵੀ ਲੱਗ ਜਾਵੇ ਸਾਡੇ ਚ ਆਹ ਵੀ ਲੱਗ ਜਾਵੇ ਜਦੋਂ ਬਿਲਡਰ ਕਹਿੰਦਾ ਜੀ ਸਾਨੂੰ ਮਾੜਾ ਜਿਹਾ ਇਹਦੇ ਵਿੱਚ ਐਕਸਟਰਾ ਲੱਗਣਾ ਆ ਉਹ ਅੰਕਲ ਜੀ ਦੇ ਕੇ ਰਾਜੀ ਨਹੀਂ ਹੈਗੇ ਬਸ ਚੱਕਰ ਇਹਨਾਂ ਦਾ ਰੌਲਾ ਇੱਥੋਂ ਹੀ ਪਿਆ ਹੋਣਾ ਜੀ ਇੱਥੇ ਵੀ ਭਾਜੀ ਇਹੀ ਬਾਬਾ ਸੀ ਸਾਹਿਬ ਕੰਮ ਆ ਹੁਣ ਮੈਂ ਵੀ ਇਹ ਬਿਲਡਰ ਦਾ ਕੰਮ ਕਰਦਾ ਜੀ ਜਿੱਥੇ ਵੀ ਆਪਾਂ ਕੰਮ ਕਰ ਜਾਂਦੇ ਪਹਿਲਾਂ ਤਾਂ ਗੱਲ ਹੋਰ ਹੁੰਦੀ ਆ ਘਰ ਵਾਲਾ ਭਾਈ ਕਹਿਣ ਲੱਗ ਪਾ ਜੀ ਨਹੀਂ ਸਾਡੇ ਆਹ ਵੀ ਲਾ ਦਿਓ ਜੀ ਸਾਡੇ ਇੰਨੇ ਪੈਸੇ ਆਹ ਵੀ ਲਾ ਦਿਓ ਬਾਰਗਿਨ ਕਰਨ ਲੱਗ ਪਾ ਜੀ ਰੌਲਾ ਉੱਥੇ ਪੈ ਜਾਂਦਾ ਜੀ
ਸਾਡੇ ਲੋਕ ਜਦੋਂ ਕੰਮ ਕਰਾਉਣਾ ਆਇਆ ਤਾਂ ਉਸ ਵੇਲੇ ਰਿਟਰਨ ਨਹੀਂ ਲੈਂਦੇ ਸਾਡੇ ਲੋਕ ਜਿਹੜੇ ਨੇ ਕਹਿੰਦੇ ਕੋਈ ਗੱਲ ਨਹੀਂ ਜੀ ਗੱਲ ਜੀ ਗਲਤੀ ਇਹ ਵੀ ਆ ਸਾਡੇ ਕੋਲ ਵੀ ਹੋ ਜਾਂਦੀ ਨਾ ਉਦੋਂ ਕਹਿ ਦਿੰਦੇ ਜੀ ਬੱਸ ਜੀ ਡਰਾਈਵਰ ਦਾ ਹਲਾ ਦਿਓ ਜੀ ਚਾਰ ਸੀਟਾਂ ਲੱਗਣੀਆਂ ਲਾ ਦਿਓ ਮੁੜ ਕੇ ਬਾਥਰੂਮ ਵੀ ਪੱਟ ਕੇ ਬਹਿ ਜਾਂਦੇ ਆ ਫਿਰ ਕਹਿੰਦੇ ਬਾਥਰੂਮ ਚ ਵੀ ਜੇ ਵਾਟਰਪਰੂਫ ਸੀਟਾਂ ਲਾ ਦਿਓ ਹਨਾ ਬਾਥਰੂਮ ਦੀ ਸੀਟ ਹੀ ਭਾਜੀ ਬਾਕੀ ਦਾ $45 ਦੀ ਆਈ ਨੋ ਸਾਡੇ ਲੋਕਾਂ ਦੀ ਸਮੱਸਿਆ ਇਹ ਮੈਂ ਮੰਨਣ ਨੂੰ ਤਿਆਰ ਹਾਂ ਤੁਹਾਡੇ ਕਿ ਜਦੋਂ ਕੋਈ ਵੀ ਕੰਮ ਕਰਾਉਣਾ ਹੁੰਦਾ ਉਦੋਂ ਮੀਆਂ ਮਿੱਠੂ ਹੁੰਦੇ ਆ ਹਾਂਜੀ ਕੋਈ ਨਾ ਹੋ ਜਾਊਗਾ ਜੀ ਕਰ ਦਵਾਂਗੇ ਜੀ ਉਹ ਚਾਹੁੰਦੇ ਸਾਨੂੰ ਕੰਮ ਮਿਲ ਜਾਵੇ ਉਹ ਕਹਿੰਦੇ ਸਾਨੂੰ ਸਸਤਾ ਜਿਹੜਾ ਬੰਦਾ ਮਿਲ ਰਿਹਾ ਗੱਲ ਆ ਉਸ ਤੋਂ ਬਾਅਦ ਲੜਾਈ ਹੋ ਜਾਂਦੀ ਆ ਆਹ ਕਾਰਨ ਹੈ ਬਸ ਇਹੀ ਚੱਕਰ ਪੈ ਜਾਂਦਾ ਜੀ ਥੈਂਕ ਯੂ ਸੋ ਮਚ ਜੀ ਆਹੀ ਚੱਕਰ ਪਿਆ ਹੋਇਆ ਜੀ ਨੰਬਰ 3 ਟੀਪ ਸਾਹਿਬ ਜੀ ਲਾਈਨ ਤੇ ਹੋ ਬਾਕੀ ਇੱਕ ਮਿੰਟ ਲਈ ਜੀ ਮੈਂ ਜੀ ਕਿਸੇ ਹੋਰ ਬਿਲਡਰ ਕੋਲ ਨਹੀਂ ਕਰਦਾ ਫਿਰ ਤੇ ਕੋਲੇ ਲੱਗਿਆ ਮੈਨੂੰ ਇੱਕ ਮਿੰਟ ਹੋਰ ਕਰਨਾ ਆਪਣੇ ਮਿੰਦਰ ਸਿੰਘ ਬੋਲੋ ਨੰਬਰ 4 ਕਾਲਰ ਬੋਲੋ ਹਾਂਜੀ ਮੈਂ ਪੁੱਛਣਾ ਜੀ ਜਿਹੜਾ ਘਰ ਬਣਾਇਆ ਉਹ ਸਕ੍ਰੈਚ ਤੋਂ ਬਣਾਇਆ ਸ਼ੁਰੂ ਤੋਂ ਬਣਾਇਆ ਜਾਂ ਇਹਨੀ ਮਤਲਬ ਪਹਿਲਾਂ ਬਣਿਆ ਸੀ ਉਹਨੂੰ ਰੈਨੋਵੇਟਿੰਗ ਕੀਤਾ ਬਸ ਸ਼ੁਰੂ ਤੋਂ ਨਵਾਂ ਬਣਾਇਆ ਜੀ ਪੱਟ ਕੇ ਪਹਿਲਾਂ ਉੱਥੇ ਦੋ ਕਮਰੇ ਸੀਗੇ ਫਿਰ ਅੰਕਲ ਜੀ ਤੁਸੀਂ ਕਿੱਦਾਂ ਕਹਿੰਦੇ 20 ਲੱਖ ਲੱਗੇ ਯਾਰ ਅਸੀਂ ਵੀ ਉਦੋਂ ਜਦੋਂ ਤੁਸੀਂ ਬਣਾ ਉਦੋਂ ਹੀ ਬਣਾਇਆ ਸਾਡਾ 4 ਬੈਡਰੂਮ ਦਾ ਅਸੀਂ ਬਣਾਇਆ ਆ ਕਿਚਨ ਬਣੀ ਆ ਸਟੋਰੇਜ ਬਣਿਆ ਠੀਕ ਆ ਅਟੈਚ ਵਾਸ਼ ਬਾਥ ਸਾਡਾ 50 ਲੱਖ ਰੁਪਇਆ ਲੱਗਾ ਉੱਥੇ ਤੁਹਾਡਾ 20 ਲੱਖ ਕਿੱਥੋਂ ਬਣ ਜਾਊ ਘਰ ਦੱਸੋ ਮਾਸੀ ਸਾਹਿਬ ਭਗਵਾਨ ਸਿੰਘ ਬੇਰ ਬੋਲ ਰਿਹਾ ਜੀ ਮੈਂ ਮਸਲੇ ਦਾ ਹੱਲ ਕੱਢ ਲਿਆ ਮਾਸੀ ਸਾਹਿਬ ਸਾਰੇ ਦਾ ਜੀ ਮੈਂ ਐਤਵਾਰ ਨੂੰ ਅੰਕਲ ਜੀ ਨੂੰ ਮਿਲਦਾ ਵਧੀਆ ਜੀ ਬੋਤਲ ਲੈ ਕੇ ਇਹਨਾਂ ਨਾਲ ਬੈਠਦਾ ਗੱਲ ਗਲਤ ਕਰਦਾ ਇਹਨਾਂ ਨਾਲ ਤੇ ਮੈਂ ਵੀ ਬਿਲਡਰ ਹਾਂ ਮਾਸੀ ਸਾਹਿਬ ਇੱਕ ਘਰ ਮੈਂ ਇਹਨਾਂ ਦਾ ਆਸਟ੍ਰੇਲੀਆ ਬਣਾ ਲੈਣਾ ਥੈਂਕ ਯੂ ਸੋ ਮਚ ਨੰਬਰ 2 ਕਾਲਰ ਪਲੀਜ਼ ਨੰਬਰ 2 ਕਾਲਰ ਸਤਿ ਸ਼੍ਰੀ ਅਕਾਲ ਸਰ ਜੀ ਮੈਂ ਕਿਹਾ ਉੱਥੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਆਪੇ ਕੰਮ ਕਰਾਉਣਾ ਚਾਹੀਦਾ ਜਿਹੜਾ ਬੰਦਾ ਦਾ ਹੱਥੀ ਕੰਮ ਕਰਵਾ ਲੈਂਦਾ ਉਹੀ ਕੰਮ ਠੀਕ ਹੈ ਜੀ ਤੇ ਦੂਸਰੇ ਨੇ ਤਾਂ ਪੈਸੇ ਖਾਣੇ ਹੀ ਆ ਜੀ ਜਾਂ ਕਿਸੇ ਹਾਂਜੀ ਜਾਂ ਤੁਸੀਂ ਨੰਬਰ 3 ਕਾਲਰ ਹਾਂਜੀ ਸਤਿ ਸ਼੍ਰੀ ਅਕਾਲ ਬਸ ਸਾਹਿਬ ਜੀ ਤੇ ਕੁਛ ਤੇ ਗਲਤ ਹੈਗਾ ਮਹਿੰਦਰ ਸਿੰਘ ਜੀ ਝੂਠ ਬੋਲ ਰਹੇ ਨੇ ਜਦੋਂ ਪੈਸਿਆਂ ਦੀ ਗੱਲ ਆਉਂਦੀ ਹੈ ਤੇ ਲਾਈਕ ਗੱਲ ਸੁਣਦੇ ਨਹੀਂ ਤੇ ਕਹਿ ਦਿੰਦੇ ਜੀ ਮੈਨੂੰ ਪਤਾ ਹੀ ਨਹੀਂ ਕੁਛ ਇਹ ਤਾਂ ਗਲਤ ਗੱਲ ਹੈ ਨਾ ਥੈਂਕ ਯੂ ਸੋ ਮਚ ਐਨੀਵੇ ਮਹਿੰਦਰ ਸਿੰਘ ਵੀ ਸੌਰੀ ਕਿ ਅਸੀਂ ਹੈਲਪਲੈਸ ਹਾਂ ਕਿ ਤੁਹਾਡੇ ਭਰਾ ਨੇ ਸਾਡੀ ਲਾਈਨ ਨੂੰ ਡਿਸਕਨੈਕਟ ਕਰ ਦਿੱਤਾ ਅਸੀਂ ਸ਼ੋਅ ਨੂੰ ਕੰਟੀਨਿਊ ਨਹੀਂ ਕਰ ਸਕੇ ਜੋ ਅਸੀਂ ਡਿਗਟ ਕਰਨਾ ਚਾਹੁੰਦੇ ਆ ਕੋਈ ਗੱਲਾਂ ਪੁੱਛਣਾ ਚਾਹੁੰਦੇ ਆ ਤਾਂ ਉਹਨਾਂ ਨੇ ਜਵਾਬ ਦੇਣੇ ਸੀ ਉਹਨਾਂ ਨੇ ਜਵਾਬ ਨਹੀਂ ਦਿੱਤੇ ਤੁਹਾਡਾ ਝਗੜਾ ਸਿਰਫ ਸਿਰਫ ਇਹ ਮਕਾਨ ਬਣਾਉਣ ਤੱਕ ਸੀਮਤ ਨਹੀਂ ਹੈ ਮੈਨੂੰ ਲੱਗਦਾ ਕਿ ਤੁਹਾਡਾ ਇਸ ਮਕਾਨ ਤੋਂ ਇਲਾਵਾ ਕੋਈ ਹੋਰ ਵੀ ਡਿਸਪਿਊਟ ਪੈਦਾ ਹੋਇਆ ਆ ਤਾਂ ਉਹਦੇ ਕਰਕੇ ਤੁਹਾਡੀ ਕੜੱਤਣ ਵੱਧ ਗਈ ਆ ਵੀ ਤੁਸੀਂ ਹਾਲੇ ਦੇ ਪੈਸਿਆਂ ਦੀ ਗੱਲ ਕਰ ਰਹੇ ਹੋ ਕੋਈ ਤੁਹਾਡਾ ਕੁਝ ਹੋਰ ਲੈਣ ਦੇਣ ਵੀ ਹੋਣਾ ਤੁਸੀਂ ਅੰਮ੍ਰਿਤ ਪਾਨ ਕੀਤਾ ਹੋਇਆ ਜਾਂ ਤੁਸੀਂ ਉਂਝ ਮਤਲਬ ਦਸਤਾਰ ਸਜਾਈ ਹੋਈ ਆ ਮੈਂ ਅੰਮ੍ਰਿਤਧਾਰੀ ਨਾਲੋਂ ਵਧੀਆ ਜੀ ਮੈਨੂੰ ਸਾਰੀ ਦੁਨੀਆ ਮਿਹਰਬਾਨ ਚ ਡੋਂਟ ਸੇ ਦੈਟ ਅੰਮ੍ਰਿਤਧਾਰੀ ਨੂੰ ਵਧੀਆ ਘਟਿਆ ਇਹ ਸ਼ਬਦ ਨਹੀਂ ਵਰਤੀ ਦੇ ਅੰਮ੍ਰਿਤ ਤੁਹਾਡੇ ਕੱਲ ਜਿਹੜੇ ਅੰਮ੍ਰਿਤ ਛਕਿਆ ਉਹ ਵਧੀਆ ਨਹੀਂ ਗਏ ਪਹਿਲੀ ਗੱਲ ਤਾਂ ਤੁਸੀਂ ਕਰਦੇ ਸਾਲ ਦੇ ਵਧੀਆ ਆ ਵੀ ਮਤਲਬ ਮੈਂ ਮਾੜਾ ਨਹੀਂ ਹੈਗਾ ਕਹਿਣ ਦਾ ਮਤਲਬ ਤੁਹਾਨੂੰ ਕੌਣ ਕਹਿੰਦਾ ਕਿ ਅੰਮ੍ਰਿਤਧਾਰੀ ਤੁਸੀਂ ਮਾੜੇ ਹੋ ਮੈਂ ਤਾਂ ਪੁੱਛਿਆ ਤੁਸੀਂ ਦਾਰੂ ਵਗੈਰਾ ਪੀਂਦੇ ਹੋ ਨਹੀਂ ਜੀ ਮੈਨੂੰ ਮੇਰੇ ਕੋਲ ਬਿਮਾਰੀ ਆ ਉਹਦੇ ਲਈ ਮੈਨੂੰ ਸਿਆਲ ਨੂੰ ਲਾਣੀ ਪੈਂਦੀ ਆ ਓਕੇ ਫਾਈਨ ਮੈਂ ਸਮਝ ਗਿਆ ਤੁਹਾਡੀ ਗੱਲ ਤੁਸੀਂ ਦਾਰੂ ਪੀਂਦੇ ਹੋ ਤੁਸੀਂ ਕੁੱਕੜ ਖਾਂਦੇ ਹੋ ਜਾਂ ਕੁੱਕੜੀ ਖਾਂਦੇ ਹੋ ਖਾਂਦੇ ਜੀ ਖਾਂਦੇ ਹੋ ਨਾ ਕੁੱਕੜ ਖਾਂਦੇ ਜੀ ਓਕੇ ਫਾਈਨ ਠੀਕ ਹੈ ਥੈਂਕ ਯੂ ਸੋ ਮਚ ਹਾਂਜੀ ਲਾਸਟ ਕਾਲ ਨੰਬਰ 4 ਕਾਲ ਮੈਂ ਸਮਝ ਗਿਆ ਤੁਹਾਡੀ ਕਾਰਨ ਕੀ ਆ ਹਾਂਜੀ ਤੁਸੀਂ ਹਾਂਜੀ ਨੰਬਰ 4 ਕਾਲ ਵਾਈ ਯੂ ਲਾਫਿੰਗ ਨਹੀਂ ਬਸ ਦਾ ਮੈਂ ਤੁਸੀਂ ਕਹਿੰਦੇ ਕੁੱਕੜ ਖਾਂਦੇ ਆਗੇ ਚਲੋ ਕੋਈ ਨਹੀਂ ਖਾਣ ਵਾਲੀ ਚੀਜ਼ ਹੈ ਤੈਰ ਸਵਾਈ ਮੈਂ ਇਸ ਕਰਕੇ ਕਰ ਰਿਹਾ ਸੀ ਬਸ ਸਾਹਿਬ ਚਲੋ ਡੋਨਟ ਲਾਫ ਆਮ ਸੌਰੀ ਸੌਰੀ ਬਸ ਜੀ ਸੌਰੀ ਹਾਂਜੀ ਤੇ ਬਸ ਜੀ ਮੈਂ ਤਾਂ ਇਹ ਕਹਿਣਾ ਚਾਹਨਾ ਹੈਗਾ ਚਲੋ ਇਹ ਹੁਣ ਆਏ ਦਾ ਤੁਹਾਡੇ ਪਲੇਟਫਾਰਮ ਤੇ ਹੈਗੇ ਆ ਬਟ ਲੇਕਿਨ ਉਹ ਲੱਖ 2 ਲੱਖ ਵਾਲਾ ਆਸਟ੍ਰੇਲੀਆ ਵਾਲੇ ਬੰਦੇ ਨੂੰ ਤਾਂ ਕੋਈ ਮਹਿਣਾ ਨਹੀਂ ਦਿਖਾਉਂਦਾ ਹੈਗਾ ਜੀ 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 ਹੁਣ ਇਹਨਾਂ ਦਾ ਕਾਰਨ ਕੋਈ ਹੋਰ ਹੈ ਇਹਨਾਂ ਡਿਸਪਿਊਟ ਕੋਈ ਹੋਰ ਹੈ ਇਹਨਾਂ ਦਾ ਬਹਾਨਾ ਕੋਈ ਹੋਰ ਹੈ ਸਮਝ ਗੱਲ ਤੁਸੀਂ ਸੋ ਤੁਸੀਂ ਡਿਗ ਆਊਟ ਕਿਉਂ ਨਹੀਂ ਕਰਦੇ ਸਟੋਰੀ ਉਹ ਬੰਦ ਕਰਕੇ ਲਾਈਨ ਸੋ ਇਹ ਕੰਟੀਨਿਊ ਆ ਇਹ ਮੇਰੇ ਸਾਥ ਨਹੀਂ ਦੇ ਰਿਹਾ ਤੋ ਮੈਂ ਜੋ ਸਮਝ ਆਇਆ ਇਹਨਾਂ ਦਾ ਕੋਈ ਕਾਰਨ ਇਹਨਾਂ ਦਾ ਪਰਸਨਲ ਡਿਸਪਿਊਟ ਕੋਈ ਹੋਰ ਹੈ ਜੀ ਡਿਗ ਆਊਟ ਕਰੋ ਪੂਰੀ ਸਟੋਰੀ ਤਾਂ ਕਰੋ ਬਸ ਜੀ ਜੇ ਮੇਰਾ ਪਰਸਨਲ ਡਿਸਪਿਊਟ ਹੋਵੇ ਮੈਂ ਘਰ ਵੀ ਦੇ ਦੂੰਗਾ ਉਹਨੂੰ ਫ੍ਰੀ ਦੇ ਦੂੰਗਾ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਇਹ ਦੱਸੋ ਪਿੰਡ ਦੀਆਂ ਕੁੜੀਆਂ ਪਿੰਡ ਦੇ ਚੰਗੇ ਕੰਮ ਕਾਜ ਵਾਸਤੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਲੱਖ ਲੱਖ ਰੁਪਈਆ ਭੇਜਿਆ ਕਿੰਨਾ ਕੁ ਰੁਪਈਆ ਭੇਜਿਆ ਹੁਣ ਤੇ 7-8 ਇਹਦੇ ਬਰਾ ਭੇਜਿਆ ਹੋਣਾ ਜੀ ਮੈਂ ਕਿੰਨੇ ਲੱਖ 7-8 ਲੱਖ ਮਤਲਬ ਇੱਕ ਵਿਆਹ ਲਈ ਤੁਸੀਂ 1 ਲੱਖ ਰੁਪਈਆ ਦੇ ਦਿੰਦੇ ਹੋ
हां जी कोई भी मैं अपने 12 भी ਦਾ ਇੱਕ ਇੱਕ ਦੇ ਵਿਆਹ ਦੇ ਉੱਤੇ 1,34,000 ਦਿੱਤਾ ਮੈਨੂੰ ਯਾਦ ਹੈ ਪਹਿਲੇ ਦਾ ਉਹ ਵੀ ਜੇ ਕੋਈ ਬਿਮਾਰ ਹੋ ਚਲੋ ਮੇਰੇ ਕਹਿਣ ਦਾ ਭਾਵ ਹੈ ਕਿ ਤੁਸੀਂ ਬੜੇ ਚੰਗੀ ਸੋਚ ਰੱਖਦੇ ਪਿੰਡ ਦੇ ਗਰੀਬ ਲੋਕਾਂ ਦੇ ਵਾਸਤੇ ਲੱਖ ਸਵਾ ਲੱਖ ਰੁਪਈਆ ਆਮ ਦੇਣਦੇ ਹੋ ਹੁਣ ਤੁਹਾਡਾ ਅੱਛਾ ਇੱਕ ਮਿੰਟ ਹੈ ਅੱਛਾ ਮਿੰਦਰ ਸਿੰਘ ਹੁਣ ਤੁਹਾਡਾ ਰੌਲਾ ਸਿਰਫ 1,02,00,000 ਰੁਪਈਏ ਦਾ ਆ ਠੀਕ ਹੈ ਨਾ ਜੀ ਉਹ ਚ ਲੱਗਾ ਹੀ ਕੱਖ ਨਹੀਂ ਭਾਜੀ ਕਮ ਆਨ ਮਿੰਦਰ ਸਿੰਘ ਕਮ ਆਨ ਗਿਵ ਮੀ ਬ੍ਰੇਕ ਡੋਨਟ ਮੇਕ ਮੀ ਸਿਕ ਇੱਕ ਹੀ ਮਿੰਟ ਹੋ ਸਕਦਾ ਕਿ ਤੁਹਾਨੂੰ ਕੋਠੀ ਦਿਖਾ ਲਓ ਕੁਝ ਮਿਲੇ ਸਿਰ ਸਾਹਿਬ ਕੋਲ ਕੋਠੀ ਦਿਖਾਓ ਇੱਕ ਮਿੰਟ ਹੋਰ ਸਭ ਕੁਝ ਕਰਕੇ ਕੋਠੀ ਦਿਖਾਓ ਇੱਕ ਸੈਕਿੰਡ ਪਲੀਜ਼ ਕੋਠੀ ਦਿਖਾਓ ਪਲੀਜ਼ ਸਰ ਸਾਰਾ ਕੁਛ ਜਿਹੜਾ ਬਣਿਆ ਪਿਆ ਹੋਰ ਤੁਸੀਂ ਕੀ ਚਾਹੁੰਦੇ ਇੱਥੇ ਲੱਗਣਾ ਉਹ ਕਹਿੰਦੇ ਗੱਲ ਸੱਚੀ ਹੈ ਕੋਈ ਸਾਬਣ ਸੁਬਣ ਟੰਗਰ ਨੂੰ ਨੀ ਬਣਾਇਆ ਵਾ ਕੋਈ ਇੱਦਾਂ ਦੀਆਂ ਛੋਟੀ ਮੋਟੀ ਚੀਜ਼ਾਂ ਜੀ ਹੈਗੀਆਂ ਉਹਨਾਂ ਦਾ ਫਿਕਸ ਕਰਾ ਲਓ ਬਸ ਜੀ ਇਸ ਓਕੇ ਤੁਸੀਂ ਲੱਖਾਂ ਰੁਪਈਆ ਪਿੰਡ ਨੂੰ ਦੇ ਚੁੱਕੇ ਜੇ 1,02,00,000 ਰੁਪਈਆ ਤੁਹਾਡੇ ਭਰਾ ਨੇ ਬਿਲਡਰ ਨੇ ਖਾ ਲਿਆ ਦਫਾ ਕਰੋ ਜ਼ਿੰਦਗੀ ਛੋਟੀ ਹੈ 71 ਸਾਲ ਤੁਹਾਡੀ ਉਮਰ ਆ ਕਿੰਨੀ ਖੋਰ ਤੁਹਾਡੀ ਉਮਰ ਰਹਿ ਗਈ ਆ ਕੱਲ ਨੂੰ ਤੁਹਾਡੇ ਬੋਲ ਗਿਆ ਪਟਾਕਾ ਤਾਂ ਤੁਸੀਂ ਸਿਰ ਚ ਮਾਰਨਾ ਕਰ ਰਹੇ अपने इंडिया जाओ अपने बैठो ओनू कहो छोटे वीरे ਕਿਹੜੇ ਕਿਹੜੇ ਕੰਮ ਹੋਣ ਵਾਲਾ ਹੈ ਬਿਲਡਰ ਕਿਉਂ ਨਹੀਂ ਕਰਦਾ ਜੋ ਪੈਸੇ ਹੋਰ ਮੰਗਦਾ ਆਪਾਂ ਦੇ ਕੇ ਤਾਂ ਮੇਰਾ ਕੰਮ ਨਿਬੇੜ ਗਲਤ ਆਹ ਆ ਜੇ ਤੁਸੀਂ 7-8,00,000-9,00,000 ਦਾਨ ਦੇ ਸਕਦੇ ਹੋ ਤਾਂ 1,02,00,000 ਰੁਪਈਏ ਬਦਲੇ ਤੁਸੀਂ ਆਪਣੇ ਭਰਾ ਨਾਲ ਵਿਗਾੜਦੇ ਹੋ ਕਿੰਨੀ ਤੁਹਾਨੂੰ ਸੋਭਾ ਦੇਵੇਗਾ ਪਿੰਡ ਦੇ ਵਿੱਚ ਲੋਕ ਤੁਹਾਡੇ ਲੋਕ ਕਿੰਨੇ ਸਰਤ ਕਰਨਗੇ 50 ਸਾਲ ਤੁਸੀਂ ਬਾਹਰ ਰਹੇ ਹੋ 50 ਸਾਲ ਵਿੱਚ ਕਿੰਨਾ ਤੁਸੀਂ ਪੈਸਾ ਕਮਾਇਆ ਵਾਟ ਏ ਬਿਗ ਡੀਲ ਲਾਈਕ 1,02,00,000 ਰੁਪਈਏ ਬਦਲੇ ਤੁਸੀਂ ਆਪਣਾ ਨੌ ਤੇ ਮਾਸ ਦਾ ਰਿਸ਼ਤਾ ਤੋੜ ਰਹੇ ਹੋ ਜ਼ਿੰਦਗੀ ਵਿੱਚ ਤੁਸੀਂ ਇਹ ਸਭ ਕੁਛ ਕਮਾਈ ਤੁਹਾਡੀ ਇਹ ਹੁੰਦੀ ਹੈ ਜਿਹੜੇ ਕਿ ਮਰਨ ਤੱਕ ਆਪਣਿਆਂ ਨੂੰ ਆਪਣਾ ਬਣਾਵੇ ਲੋਕ ਤਾਂ ਬਗਾਨਾਂ ਨੂੰ ਆਪਣੇ ਬਣਾਉਂਦੇ ਆ ਤੁਸੀਂ ਆਪਣਿਆਂ ਨੂੰ ਵੀ ਬਗਾਨਾ ਬਣਾ ਰਹੇ ਹੋ ਮਿੰਦਰ ਸਿੰਘ ਮੈਂ ਹੈਰਾਨ ਹਾਂ ਤੁਹਾਡੀ ਸੋਚ ਤੋਂ ਬਸ ਜੀ ਕਿਸੇ ਨਾਲ ਨਹੀਂ ਜੀ ਬਾਣੀ ਹੋ ਰਹੇ ਬੰਗੀ ਰਹਿਣ ਲੱਗ ਪਿਆ ਇੰਡੀਆ ਕੋਈ ਇਹਨੂੰ ਬੁਲਾਉਂਦਾ ਵੀ ਨਹੀਂ ਕਰਾਉਣ ਲਈ ਤਾਂ ਜੇ ਕਿਸੇ ਨੇ 1,02,00,000 ਖਾ ਲਿਆ ਚਾਹੇ ਉਹ ਭਰਾ ਹੈਗਾ ਬਸ ਹਰੇਕ ਹੁਣ ਬਿੱਲਾਂ ਤਾਂ ਕੋਈ ਵੀ ਨਹੀਂ ਹੈਗਾ ਜੀ ਇੰਡੀਆ ਵੀ ਨਾ ਕੋਈ ਕਿਸੇ ਕੋ ਕੰਮ ਕਰਨ ਦੇ ਹੈਗਾ ਹਰੇਕ ਬੰਦਾ ਹੀ ਚੰਗਾ ਉਹਨਾਂ ਕੋਲ ਪੈਸਾ ਹੁੰਦਾ ਸੀ ਉਹਨਾਂ ਨੇ ਆਪਦਾ ਨਾ ਖੇਤ ਦਾ ਇੱਕ ਛੋਟਾ ਜਿਹਾ ਪੋਰਸ਼ਨ ਵਿਹੜੇ ਵਾਲੇ ਕਿਸੇ ਬੰਦੇ ਨੂੰ ਬਰਸੀਮ ਲਈ ਦਿੱਤਾ ਹੋਇਆ ਸੀ ਸਾਲ ਬਾਅਦ ਕੰਟਰੈਕਟ ਮੁੱਕ ਗਿਆ ਮੈਂ ਉਹ ਬੰਦੇ ਨੂੰ ਸਾਈਕਲ ਤੇ ਬਿਠਾ ਕੇ ਵਿਹੜੇ ਲੈ ਗਿਆ ਉਹਨਾਂ ਦੇ 36 ਰੁਪਈਏ ਰਹਿੰਦੇ ਸੀ ਉਹ ਜਦੋਂ ਉੱਥੇ ਵਿਹੜੇ ਗਏ ਤੇ ਉਹਨਾਂ ਦੀ ਬੁੜੀ ਗਾਲਾਂ ਕੱਢਣ ਲੱਗ ਗਈ ਉਹ 36 ਰੁਪਈਏ ਪਿੱਛੇ ਜੀ ਇੰਨੀਆਂ ਗਾਲਾਂ ਖਾਧੀਆਂ ਮੈਂ ਤਾਂ ਸਾਈਕਲ ਦੀ ਕਰਨ ਲੱਗ ਗਿਆ ਚੈਨ ਠੀਕ ਮੈਂ ਕਿਹਾ ਵੀ ਇੱਥੇ ਤਾਂ ਉਹ ਕੰਮ ਹੋ ਗਿਆ ਮਾੜਾ ਇਹ ਬਾਬੇ ਨਾਲ ਵੀ ਉਹੀ ਕੁਝ ਆਉਣਾ ਇਹ ਇਸ ਟਾਈਮ ਤੇ ਇਹਨੂੰ ਰਿਲੈਕਸ ਕਰਨਾ ਚਾਹੀਦਾ ਜ਼ਿੰਦਗੀ ਦਾ ਇੰਜੋਏ ਕਰਨਾ ਚਾਹੀਦਾ ਪਰ ਇਹ ਬੰਦੇ ਪਤਾ ਨਹੀਂ ਕਿਹੜੀ ਸਮਾਜ ਪੁੱਛਦੇ ਨੇ ਮੈਨੂੰ ਲੱਗਦਾ ਇਹਦੇ ਬੱਚਿਆਂ ਨੇ ਵੀ ਨਹੀਂ ਇਹਨੂੰ ਪੁੱਛਣਾ ਜੋ ਇਹਦਾ ਘਰ ਦੇ ਵਿੱਚ ਵੀ ਇਹੀ ਹਾਲ ਹੋਣਾ ਜਿੱਦਾਂ ਇਹ ਹੁਣ ਇੱਧਰ ਲੜਦਾ ਲੁੜਦਾ ਫਿਰਦਾ ਉਹੀ ਹਾਲ ਹੋ ਜਾਣਾ ਉਹਨਾਂ ਬਲੀਵ ਕਰਿਓ ਮੈਨੂੰ ਲੱਗਦਾ ਇਹਦੇ ਬੱਚਿਆਂ ਨੇ ਕਦੇ ਵੀ ਇੰਡੀਆ ਨਹੀਂ ਜਾਣਾ ਪਤਾ ਨਹੀਂ ਇਹ ਕੋਠੀਆਂ ਕਿਹਦੇ ਨੂੰ ਕਿਹਨੂੰ ਪਾ ਕੇ ਦੇ ਰਿਹਾ ਨੰਬਰ 4 ਕਾਲਰ ਪਲੀਜ਼ ਕੀ ਕਹਿਣਾ ਚਾਹੁੰਦੇ ਸਾਡੇ ਸਤਿਕਾਰਯੋਗ ਮਿੰਦਰ ਸਿੰਘ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਡੇ ਸਤਿਕਾਰਯੋਗ ਮਿੰਦਰ ਸਿੰਘ ਆਸਟ੍ਰੇਲੀਆ ਤੋਂ ਲਾਈਨ ਤੇ ਨੇ ਸਾਡੇ ਸਿਰ ਦੇ ਤਾਜ ਨੇ ਬੋਲੋ ਜੀ ਕਾਲਰ ਨੰਬਰ 4 ਸਤਿ ਗੁਰ ਬਸੀ ਸਾਹਿਬ ਭਾਜੀ ਜਲਦੀ ਕਰੋ ਸਮਾਂ ਘੱਟ ਹੈ ਜਲਦੀ ਕਰੋ ਸਰ ਅਸੀਂ ਮੈਂ ਤੁਹਾਡਾ ਫੈਨ ਆ ਮੈਂ ਤੁਹਾਡੇ ਨਾਲ ਗੱਲ ਕਰਨੀ ਬਸ ਨੰਬਰ 3 ਕਾਲਰ ਸਿਰ ਸਾਹਿਬ ਪਲੀਜ਼ ਜਰਾ ਕਾਲ ਕਰ ਲਓ ਅਟੈਂਡ ਜਰਾ ਕਾਲਰ ਜਿਹੜੇ ਨੇ ਆਊਟ ਆਫ ਟ੍ਰੈਕ ਜਾ ਰਹੇ ਨੇ ਜੀ ਸਿਰ ਤੁਹਾਡਾ ਸ਼ੋਅ ਬਹੁਤ ਹੀ ਬਹੁਤ ਘੱਟ ਕਾਲ ਕਰੀਦੀ ਆ ਤੁਸੀਂ ਇਹਨਾਂ ਦਾ ਇਹ ਹੱਲ ਨੰਬਰ 6 ਕਾਲਰ ਪਲੀਜ਼ ਹਾਂਜੀ ਸਤਿ ਸ਼੍ਰੀ ਅਕਾਲ ਜੀ ਜੀ ਬੇਟਾ ਬੋਲੋ
अंकल इन्हां ने तां ही रौला पाया 20 लाख दे विच कुछ नहीं हुंदा ससी वी घर ता 5 साल पहला बनाया सीगा इन्हां नूं किसे ने इंडिया तों चक्किया आ भई कोई जिदा लुत्ती लाउंदा आ इन्हां नूं हैना असीं जदों बनाउंदे सी सानूं वी लोकी इदां ही फोन कर करके करदे सी तुहाडा कुछ नहीं बणिया तुहाडा कुछ नहीं बणिया मेरे हसबैंड ने कहे इन्ना सोहणा घर बनाया उन्हां ने ना जमीन बोंदे नू सुनो गल तुहानू पता कि मेरा टाइम किन्ना कीमती तुसी वेस्ट कीता अज तुसी इहदा समझो किन्ना मुल है दा दूजे इन्ने साल तुहाडी कठी उम्र बीत गई है ते बाकी दी उम्र रहिंदी है तुसी दस्सो तुसी किस बीमारी दे शिकार हो यह बीमारी दिन दिन तुहानू वधदी जानी है घटनी है नहीं गी पर मैं चाहुंदा वाहिगुरू सच्चे पातशाह तुहाडी लंबेरी उम्र होवे तंदरुस्ती वाली होवे तफाक वाली होवे एकता वाली होवे सरपद दे भले दी गल करो गुरु घर जाओ पिंड दे चंगे कम्मां विच योगदान पाओ जिहड़े तुसीं ऑलरेडी कहिंदे हो असीं पाउंदे आ लख लख रुपए दिंदे आ किहड़ी गल जे भरा लख दो लख रुपए जिधर उधर हो गया तो छड्डो भरा नूं अक्सर भरा आ ताए चाचे दा मुंडा भरा आ लोक तां बथेरा कुछ भरावां दे कर दिंदे आ तुसीं सारा कुछ सबर दा घुट पी के इहनूं नबेड़ो और समां अपने भरा नूं फोन करो भरावा चल कोई गल नहीं जो होना सी हो गया हुण जिहड़ा काम रहिंदा उह मेरा नबेड़ दे जिन्ने पैसे चाहिए है तो मैं दस मैं तेन पाउंदा तो मेरी कोठी बना दे असलियत यह है एक अखीर मैं एक लाइन कहनी चाहना जी दुख दुख मैं इस चीज का ही ब्रीच माई ट्रस्ट थोड़ा ब्रीच मेरे हाँ मेरे यकीन एतवार के नाल विश्वासघात किया तुसी एक मिनट एक मिनट तुसी कहंदे कि ब्रीच योर ट्रस्ट यू ब्रीच माई ट्रस्ट ब्रीच माई ट्रस्ट ਮੈਨੂੰ ਹੁਣ ਕਹਿੰਦੇ ਭੋਲਾਪਨ ਦਿਖਾ ਲਿਆ ਕਿ ਮੈਂ ਇੰਨੇ ਸਾਲ ਤੋਂ ਹਾਂ ਮੈਂ ਠੀਕ ਨਹੀਂ ਹਾਂ ਤਾਂ ਹੁਣ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ ਕਿਸੇ ਤੀਸਰੇ ਬੰਦੇ ਨੇ ਚੱਕਿਆ ਆ ਵੀ ਤੁਹਾਡਾ ਪੈਸਾ ਖਾ ਲਿਆ ਕੋਈ ਹੋਰ ਗੱਲ ਨਹੀਂ ਹੈਗੀ
please leave me alone. That's not right show. I'm sorry. ਤੁਸੀਂ 100% ਗਲਤ ਹੋ। ਮੈਂ ਤੁਹਾਨੂੰ ਗਲਤ ਕਰਾਰ ਦੇ ਰਿਹਾ ਮਹਿੰਦਰ ਸਿੰਘ ਔਰ ਮੇਰਾ ਖਿਆਲ ਕਿ ਇਹ ਇਹਦੇ ਵਿੱਚ ਠੀਕ ਹੈ ਕਿ ਥੋੜਾ ਮੋਟਾ ਇੱਧਰ ਉੱਧਰ ਹੋ ਸਕਦਾ ਪਰ ਜੇ ਛੋਟਾ ਮੋਟਾ ਹੋ ਵੀ ਗਿਆ ਸਿਆਣੇ ਇਨਸਾਨ ਉਹੀ ਹੁੰਦੇ ਆ ਜਿਹੜੀ ਘਰ ਦੀ ਗੱਲ ਘਰ ਵਿੱਚ ਹੀ ਜਿਹੜੀ ਘਰ ਬਾਹਰ ਕੰਨ ਡਿੱਗਣ ਵਾਲੀ ਹੁੰਦੀ ਲੋਕੀ ਅੰਦਰ ਨੂੰ ਸੱਟਦੇ ਹੁੰਦੇ ਆ ਸਿਆਣੇ ਉਹ ਹੁੰਦੇ ਆ ਤੂੰ ਸਾਰੇ ਪਿੰਡ 'ਚ ਖਲਾਰਾ ਪਾ ਰਹੇ ਹੋ ਦੁਨੀਆਂ 'ਚ ਪਾ ਚੁੱਕੇ ਹੋ ਤੂੰ ਦੁਨੀਆਂ 'ਚ ਕੀ ਮੂੰਹ ਦਿਖਾਓਗੇ ਇੱਕ 150-150 ਲੱਖ ਰੁਪਈਏ ਬਦਲੇ ਤੁਸੀਂ ਆਪਣੇ ਭਰਾ ਨੂੰ ਨਿੰਦ ਰਹੇ ਹੋ ਤੁਸੀਂ ਆਪਣੇ ਬਾਬੇ ਦਾਦਿਆਂ ਦੀ ਔਲਾਦ ਹੋ ਉਹਨਾਂ ਨੇ ਕਿੰਨੀ ਸਖਤ ਮਿਹਨਤ ਕੀਤੀ ਹੋਣੀ ਹੈ ਉਹਨਾਂ ਨੂੰ ਕਿੰਨੀ ਖੋਰੀ ਖੋਤੀ ਹੋਣੀ ਹੈ ਉਹਨਾਂ ਨੇ ਘਾਹ ਖੋਤਿਆ ਹੋਣਾ ਆੜਾਂ ਵਿੱਚੋਂ ਸਾਫ਼ ਕੀਤਾ ਹੋਣਾ ਉਹਨੇ ਗਾਵਾਂ ਮੱਝਾਂ ਬੱਕਰੀਆਂ ਵਗੈਰਾ ਰੱਖ ਕੇ ਦੁੱਧ ਪੀਤਾ ਹੋਣਾ ਨੰਗੇ ਪੈਰੀ ਫਿਰੇ ਹੋਣੇ ਆ ਤੁਸੀਂ 50 ਸਾਲ ਅਮਰੀਕਾ 'ਚ ਆਣ ਕੇ 1.5 ਲੱਖ ਬਦਲੇ ਆਪਣੇ ਘਰ ਦੀ ਮਿੱਟੀ ਪਲੀਤ ਕਰਨ ਵਾਲਾ ਮਹਿੰਦਰ ਸਿੰਘ ਹੈ ਥੈਂਕ ਯੂ ਸੋ ਮੱਚ ਨੰਬਰ 4 ਕਾਲਰ ਪਲੀਜ਼ ਥੈਂਕ ਯੂ ਨੰਬਰ 4 ਕਾਲਰ ਪਲੀਜ਼ ਹਾਂਜੀ ਬਾਸੀ ਸਾਹਿਬ ਜਿਹੜਾ ਮੁੱਦਾ ਚੱਲ ਰਿਹਾ ਵੀਰੇ ਮੈਂ ਦੱਸਣਾ ਚਾਹੁੰਦਾ ਹਰੇਕ ਘਰ ਦੀ ਉਹ ਆਹੀ ਲੜਾਈ ਪੈਂਦੀ ਆ ਜਦ ਸਾਡੇ ਵੀ ਇਹੀ ਚੀਜ਼ ਹੋਈ ਸਾਡੇ ਤਾਏ ਜਿਵੇਂ ਜੀ ਪਿੱਛੇ ਅਸੀਂ ਤਾਂ ਖੇੜਾ ਛੱਡਤਾ ਉਹ ਚੀਜ਼ ਦਾ ਰਾਈਟ
ਹੁਣ ਜੇ ਸਿੱਧੀ ਜੀ ਗੱਲ ਇਹ ਹੈ ਕਿ ਜਿਹੜਾ ਆਪਾਂ ਅੱਗੇ ਆਪਣੇ ਜਵਾਕ ਉਹਨਾਂ ਨੇ ਨੀ ਇੰਡੀਆ ਜਾਣਾ ਹੈਗਾ, ਤੁਸੀਂ ਕੈਨੇਡਾ ਬੈਠੇ ਆਸਟ੍ਰੇਲੀਆ ਜੇ ਇੱਕ ਵਾਰ ਤੁਸੀਂ ਆ ਗਏ ਇੱਥੇ, ਤੁਸੀਂ ਆਪਣਾ ਵੀਰੇ ਸਾਰੇ ਜਣੇ ਇੱਥੇ ਦਾ ਸੋਚੋ, ਜਿਹੜੀਆਂ ਜ਼ਮੀਨਾਂ ਜੇ ਦਾਤਾਂ ਪਿੱਛੇ ਜੇ ਤੁਹਾਡਾ ਤਾਇਆ ਹੈਗਾ ਜਾਂ ਕੋਈ ਭਰਾ ਹੈਗਾ ਉਹਨਾਂ ਨੂੰ ਛੱਡ ਦਿਓ ਜਾਂ ਤਾਂ ਵੇਚ ਦਿਓ ਉਹਨਾਂ ਨੂੰ, ਤੁਸੀਂ ਆਪਣਾ ਉਰੇ ਸਾਰੇ ਜਣੇ ਉਰੇ ਦਾ ਸੋਚੋ, ਪਿੱਛੇ ਦਾ ਘੱਟ ਸੋਚੋ, ਕਿਉਂਕਿ ਉਰੇ ਤੁਹਾਡੇ ਜਵਾਕਾਂ ਨੇ ਪਿੱਛੇ ਨਹੀਂ ਜਾਣਾ ਅੱਗੇ, ਨਾ ਕੋਠੀਆਂ ਪਾਓ ਨਾ ਕੁਛ ਕਰੋ, ਉੱਥੇ ਉਹਨਾਂ ਨੇ ਘੁੰਮਣ ਫਿਰਨ ਜਾਣਾ, ਸਾਰੇ ਪਾਸੇ ਰੈਂਟ ਤੇ ਮਿਲਦੀ ਆ, ਥਾਂ ਰੈਂਟ ਤੇ ਰਹਿ ਕੇ ਉਹਨਾਂ ਨੇ ਘੁੰਮ ਫਿਰ ਕੇ ਆਉਣਾ ਆਪਾਂ ਤਾਂ ਉੱਥੇ, ਰਾਈਟ? ਮੈਂ ਤਾਂ ਬਸ ਆਹੀ ਬਾਤ ਸਾਹਿਬ ਕਹਿਣਾ ਚਾਹੂੰਗਾ, ਥੈਂਕ ਯੂ ਸਰ। ਨੰਬਰ 3 ਕਾਲਰ ਪਲੀਜ਼। ਹੈਲੋ, 5000 ਪੈਸੇ ਭੇਜੋ, 60 ਰੁਪਏ ਦੇ ਉੱਪਰ ਪੇ। ਨੰਬਰ 5 ਕਾਲਰ ਜਿਹੜੀ ਆ ਪ੍ਰੋਡਿਊਸ, ਤੁਸੀਂ ਨੰਬਰ 3 ਕਾਲਰ ਲਾਈਨ ਤੇ। ਤੁਸੀਂ ਬਾਜੀ ਸਾਹਿਬ ਜੀ, ਇਹ ਬਾਈ ਦਾ ਨਾ ਗੁੱਸਾ ਤਾਂ ਕੋਈ ਹੋਰ ਆ ਭਰਾ ਦੇ ਨਾਲ ਅੰਕਲ ਜੀ ਦਾ, ਇਹਨਾਂ ਨੇ ਜਾਣ ਬੁੱਝ ਕੇ ਬਾਈ ਦਾ ਜਲੂਸ ਕੱਢਣ ਲੈਣਾ, ਸ਼ਾਇਦ ਲੋਕ ਜਲੂਸ ਕੱਢਣਗੇ, ਪਰ ਉਹ ਗੱਲ ਨਹੀਂ ਬਣੀ ਅੰਕਲ ਤੋਂ। ਤੇ 1-2 ਲੱਖ ਦੀ ਕੀ ਹੈ, 7-8 ਲੱਖ ਤੱਕ ਦਾਨ ਕਰ ਦਿੰਦੇ ਹਾਂ ਤੇ 2 ਲੱਖ ਸਗਾ ਭਰਾ ਹੈ, 2 ਲੱਖ ਦੀ ਕਿਹੜੀ ਗੱਲ ਬਾਸੀ ਸਾਹਿਬ ਦੀ, ਕਿੱਡੀ ਗੱਲ ਹੈ? ਮੈਂ ਤਾਂ ਕਹਿ ਚੁੱਕਾ ਜੀ, ਮੈਂ ਤਾਂ ਕਹਿ ਚੁੱਕਾ ਬਾਸੀ ਸਾਹਿਬ, ਇੱਕ ਤੁਹਾਨੂੰ ਹੋਰ ਦੱਸ, ਤੁਹਾਡੇ ਚੈਨਲ ਵਾਸਤੇ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇਵਾਂ, ਲੋਕੀ ਤੁਹਾਡੇ ਚੈਨਲ ਤੋਂ ਡਰਦੇ ਬਹੁਤ ਆ, ਮੈਂ ਕਿਸੇ ਦੋਸਤ ਤੋਂ ਪੈਸੇ ਲੈਣੇ ਸੀਗੇ ਇੰਡੀਆ, ਚੱਲ ਮੇਰਾ ਦੋਸਤ ਆ, ਮੈਂ ਤਾਂ ਵੈਸੇ ਹੱਥ ਨਹੀਂ ਕਿਹਾ ਸੀ ਮੈਂ ਕਿਹਾ ਪੈਸੇ ਦੇ ਦੇਣੇ, ਮੈਂ ਤੁਹਾਨੂੰ 10000 ਸ਼ੋਅ 'ਤੇ ਲੈ ਆਉਣਾ, ਤੇ ਉਹ ਡਰ ਗਿਆ, ਮੇਰੇ ਦੋਸਤ ਨੂੰ ਫੋਨ ਲਾਇਆ, ਕਹਿੰਦਾ ਯਾਰ ਉਹਨੂੰ ਫੋਨ ਕਰਕੇ ਕਹਿ ਮੇਰਾ ਜਲੂਸ ਨਾ ਕੱਢੀ, ਮੈਂ ਕਣਕ 'ਤੇ ਪੈਸੇ ਦੇ ਦੇਣੇ ਆ, ਉਹਨੂੰ ਮੈਂ ਤੰਗ ਤਾਂ ਨਹੀਂ ਕਰਦਾ, ਮੇਰਾ ਦੋਸਤ ਆ, ਪਰ ਮੈਂ ਡਰਦੇ ਬਹੁਤ ਆ ਲੋਕ ਤੁਹਾਡੇ ਸ਼ੋਅ ਤੋਂ। ਬਸ ਸਾਹਿਬ ਨਹੀਂ ਨਹੀਂ ਅਸੀਂ ਡਰਾਉਂਦੇ ਨਹੀਂ ਗਏ, ਔਰ ਸਰ ਮੇਰਾ ਕਮੈਂਟ ਦੇ ਦਿਓ ਬਾਰੇ ਬੋਲ ਪਲੀਜ਼। ਨਹੀਂ ਨਹੀਂ ਕੱਲਾ ਲਿਓ, ਡਰਾਉਂਦੇ ਨਹੀਂ ਅਸੀਂ, ਤੁਸੀਂ ਡਰਿਆ ਨਾ ਕਰੋ, ਅਮਰੀਕਾ ਦੇ ਵਿੱਚ ਬੈਠੇ ਹੋ ਤੁਸੀਂ ਤਾਂ ਬੜੇ ਪਿਆਰੇ ਜਿਹੇ ਹੋ। ਨਹੀਂ ਨਹੀਂ ਲੋਕਾਂ ਦੀ ਗੱਲ ਕਰਦਾ, ਮੇਰਾ ਦੋਸਤ ਡਰ ਗਿਆ। ਨਹੀਂ ਨਹੀਂ ਆਪਾਂ ਡਰਾਉਂਦੇ ਨਹੀਂ, ਅਸੀਂ ਡਰਾਉਂਦੇ ਨਹੀਂ, ਬਿਲਕੁਲ ਨਹੀਂ, ਇਹਨਾਂ ਦਾ ਸਹਾਰਾ ਨਹੀਂ ਕੋਈ, ਉਹਨਾਂ ਦਾ ਸਹਾਰਾ ਬਣਦਾ ਜੀ ਜੋਗਿੰਦਰ ਬਾਸੀ ਗਾਉਂਦਾ ਪੰਜਾਬ, ਸੋ ਬਿਲਕੁਲ ਇਹਦੀ ਮਦਦ ਹੋ ਜਾਏ ਤਾਂ ਭਲਾ ਹੀ ਹੈ ਜੀ। ਫੀਲ ਹੁੰਦਾ ਯਾਰ ਆ ਕੰਮ ਨਾ ਹੋ ਜਾਵੇ। ਮੈਂ ਸਿੱਧੂ ਬਾਜ਼ਾਰ ਦੇ ਜਿਹੜੇ ਹਾਰ ਸਾਰੇ ਮੇਰੇ ਗੱਲ 'ਚ ਨਾ ਪਾਓ, ਔਰ ਇਹਦੇ ਵਿੱਚੋਂ ਪਲੀਜ਼ ਡਿਵਾਈਡ ਕਰ ਲਓ। ਨਹੀਂ ਬਿਲਕੁਲ, ਬਸ ਤੁਹਾਡੇ ਤੁਹਾਡੀ ਮਾਤਾ ਜੀ ਦੇ ਸਾਰਾ ਐਡੀ ਕੰਪਨੀ ਤੁਸੀਂ 40 ਸਾਲਾਂ ਤੋਂ ਸਟੈਬਲਿਸ਼ ਕੀਤੀ ਹੈ, ਤੁਹਾਡਾ ਸਾਰਾ ਜੀ ਹੈਗਾ, ਸਾਡੇ ਵਰਗੇ ਵੀ ਨਵੇਂ ਜਿਹੜੇ ਨਿਆਣੇ ਆਏ ਸੀ, ਤੁਸੀਂ ਬਹੁਤਿਆਂ ਦਾ ਭਲਾ ਕੀਤਾ ਜੀ, ਸੋ ਤੁਹਾਡਾ ਸਤਿਕਾਰ ਹੈ ਜੀ ਹਮੇਸ਼ਾ ਹੀ। ਸਿੱਧੂ ਸਾਹਿਬ, ਤੁਸੀਂ ਵੀ ਅੱਜ ਅਮਰਿੰਦਰ ਤੋਂ ਘੱਟ ਨਹੀਂ ਕੀਤੀ ਹੈ ਜੀ, ਵਾਈ ਯੂ ਡੂਇੰਗ ਦਿਸ ਲਾਈਕ ਕੈਟ ਸਟਾਕ? ਨਹੀਂ ਨਹੀਂ ਬਸ ਯੂ ਸ਼ੁਡ ਕੰਸੀਡਰ ਦੈਟ ਕਿ ਯੂ ਆਰ ਪਾਰਟ ਆਫ ਦੀ ਟੀਮ, ਔਰ ਇਫ ਯੂ ਵਾਂਟ ਫਾਈਸ ਟੈਲ ਮੀ ਟੂ ਨੋ, ਹੈ ਜੀ, ਯੂ ਆਰ ਪਾਰਟ ਆਫ ਟੀਮ, ਟੈਲ ਮੀ ਨੋ ਔਰ ਯੈਸ। ਮੈਂ ਇੱਕ ਟੀਮ ਦਾ ਹਿੱਸਾ ਹੀ ਨਹੀਂ ਜੀ, ਮੇਰਾ ਆਪਣਾ ਗਾਉਂਦਾ ਪੰਜਾਬ ਮੇਰਾ ਆਪਣਾ ਹੈ ਜੀ। ਜੀ ਮਿਹਰਬਾਨੀ ਜੀ, ਨੰਬਰ 4 ਕਾਲ ਪਲੀਜ਼। ਸੋ ਸਾਰੇ ਬਾਜ਼ਾਰ ਦੇ ਹਾਰ ਜਿਹੜੇ ਨਾ ਉਹ ਡਿਵਾਈਡ ਕਰੋ, ਮੈਨੂੰ ਇੱਕੋ ਦੇ ਦਿਓ, ਬਾਕੀ ਦੇ ਤੁਸੀਂ ਸਾਰਿਆਂ ਨੂੰ ਪਾਓ ਜਿੰਨੇ ਆਪਣੇ ਨਾਲ ਕੰਮ ਕਰਦੇ ਆ। ਹਾਂਜੀ, ਨੰਬਰ 4 ਕਾਲ ਪਲੀਜ਼। ਹੈਲੋ ਬਾਸੀ ਸਾਹਿਬ ਜੀ, ਬਾਸੀ ਸਾਹਿਬ ਮੇਰੇ ਦਾਦਾ ਜੀ ਦਾ ਭਰਾ ਇੰਗਲੈਂਡ ਦੇ ਵਿੱਚ 1962 ਦੇ ਗਏ ਸੀ ਜੀ, ਉਹ ਉਹਨਾਂ ਦਾ ਡਿਵੋਰਸ ਵੀ ਕਾਫੀ ਟਾਈਮ ਤੋਂ ਹੋ ਚੁੱਕਾ ਸੀ, ਜਿੱਦਾਂ 30 ਸਾਲ ਹੋ ਗਏ ਸੀ ਡਿਵੋਰਸ ਹੋਇਆ ਨੂੰ ਵੀ, ਬੱਚੇ ਵੀ ਲੱਗ ਰਹਿੰਦੇ ਸੀ, ਵਾਈਫ ਵੀ ਲੱਗ, ਉਹ ਕੱਲਾ ਰਹਿੰਦਾ ਸੀ ਇੰਗਲੈਂਡ ਦੇ ਵਿੱਚ, ਉਹਦੇ 2 ਘਰ ਸੀ, ਇੰਡੀਆ ਦੇ ਵਿੱਚ ਵੀ ਉਹਦੀ ਕਾਫੀ ਪ੍ਰੋਪਰਟੀ ਸੀ, ਉਹ ਜਦੋਂ ਵੀ ਇੰਡੀਆ ਜਾਂਦਾ ਸੀ ਹਰ ਸਾਲ ਮੇਰਾ ਚਾਚਾ ਉਹਨਾਂ ਦੀ ਪੂਰੀ ਸੇਵਾ ਕਰਦਾ ਸੀ, ਉਹਨਾਂ ਦੀ ਜਿੰਨੀਆਂ ਵੀ ਪ੍ਰੋਪਰਟੀਆਂ ਸੀ ਸਾਰਾ ਰੈਂਟ ਇਕੱਠਾ ਕਰਕੇ ਉਹਦੇ ਕੋਲ ਜਮ੍ਹਾਂ ਕਰਾਉਂਦਾ ਸੀ, ਮੇਰੇ ਚਾਚੇ ਨੂੰ ਇੱਕ ਪੈਸਾ ਨਹੀਂ ਦਿੱਤਾ ਉਹਨੇ ਕਦੀ ਵੀ, ਮੇਰਾ ਚਾਚਾ ਕੋਲੋਂ ਦੀ ਸੇਵਾ ਕਰਦਾ ਰਿਹਾ, ਸ਼ਰਾਬ ਪਿਲਾਉਂਦਾ ਖਿਲਾਉਂਦਾ ਰਿਹਾ ਉਹਨੂੰ, ਤੇ ਬਾਸੀ ਸਾਹਿਬ ਉਹਨੇ ਕਦੀ ਵੀ ਇੱਕ ਪੈਸਾ ਵੀ ਮੇਰੇ ਚਾਚੇ ਨੂੰ ਦਿੱਤਾ, ਉਸ ਇੱਕ ਦਿਨ ਉਹ ਵਿਆਹ ਤੇ ਗਿਆ ਉੱਥੇ ਆਪਣੇ ਮਿਲ ਗਏ, ਉੱਥੇ ਰਾਤ ਨੂੰ ਵਿਆਹ ਅਟੈਂਡ ਕਰਨ ਲੱਗਾ, ਉੱਥੇ ਬਾਥਰੂਮ ਦੇ ਵਿੱਚ ਗਿਆ, ਬਾਥਰੂਮ ਵਿੱਚ ਹੀ ਡੈਥ ਹੋ ਗਈ ਬਾਸੀ ਸਾਹਿਬ, ਸਾਰਾ ਕੁਛ ਲੋਕਾਂ ਨੇ ਸਾਂਭ ਲਿਆ ਰਿਸ਼ਤੇਦਾਰਾਂ ਨੇ, ਜਿਹੜਾ ਬੰਦਾ ਸੇਵਾ ਕਰਦਾ ਰਿਹਾ ਉਹਨੂੰ ਇੱਕ ਪੈਸਾ ਨਹੀਂ ਦਿੱਤਾ ਬਾਸੀ ਸਾਹਿਬ, ਉਸ ਬੰਦੇ ਦੀ ਡੈਥ ਬਾਥਰੂਮ ਦੇ ਵਿੱਚ ਹੋ ਗਈ, ਸਾਰਾ ਕੁਛ ਜਦੋਂ ਉਹ ਜਦੋਂ ਉਹਦੀ ਡੈਥ ਹੋਈ ਇੰਗਲੈਂਡ ਦੇ ਵਿੱਚ ਜਦੋਂ ਉਹਦਾ ਘਰ ਖੋਲਿਆ ਗਿਆ, £50,000 ਉਹਦੇ ਬੈੱਡ ਦੇ ਥੱਲੇ ਮਿਲਿਆ, ਦੱਸੋ ਬਾਸੀ ਸਾਹਿਬ ਏਦਾਂ ਦੇ ਪੈਸੇ ਨੂੰ ਕੀ ਕਰਨਾ, ਜਾਂ ਕਿਸੇ ਦੀ ਕੋਈ ਮਦਦ ਹੀ ਨਹੀਂ ਕਰ ਸਕਦਾ। ਮਿੰਦਰ ਸਿੰਘ, ਇਹ ਗੱਲ ਜਿਹੜਾ ਬੰਦਾ ਕਹਿ ਰਿਹਾ ਇਹ ਗੱਲ ਦੋਨੇ ਕੰਨ ਖੋਲ ਕੇ ਆਪਾਂ ਸਾਰਿਆਂ ਨੂੰ ਸੁਣ ਲੈਣੀ ਚਾਹੀਦੀ ਹੈ, ਖਾਸ ਕਰਕੇ ਮਿੰਦਰ ਸਿੰਘ ਜੀ, ਤੁਸੀਂ ਤਾਂ ਆਲਰੇਡੀ ਕਿਸੇ ਬਿਮਾਰੀ ਤੋਂ ਪੀੜਤ ਹੋ, ਪਤਾ ਨਹੀਂ ਕਿਹੜੇ ਵੇਲੇ ਉੱਪਰੋਂ ਬੁਲਾਵਾ ਆ ਜਾਣਾ ਆਪਾਂ ਸਾਰਿਆਂ ਨੂੰ। ਬਾਕੀ ਗੱਲ, ਦੂਜੀ ਗੱਲ ਇਹ ਆ, ਮੇਰਾ ਚਾਚਾ ਵੀ ਰਿਹਾ ਇੱਥੇ, ਮੇਰਾ ਚਾਚਾ ਕੈਨੇਡਾ ਘੁੰਮਣ ਆਇਆ ਸੀ, ਉਹਦੀ ਵਿਚਾਰੇ ਇੰਡੀਆ ਨੂੰ ਇੰਨਾ ਭਗਤ ਬੰਦਾ ਸੀ ਮੇਰਾ ਚਾਚਾ, ਕਦੀ ਵੀ ਉਹਦੀ ਕਿਸੇ ਨੇ ਹੈਲਪ ਨਹੀਂ ਕੀਤੀ ਰਿਸ਼ਤੇਦਾਰ ਨੇ, ਉਹ ਆਪਣੇ ਕੋਲੋਂ ਸਾਰਿਆਂ ਦੀ ਹੈਲਪ ਕਰਦਾ ਰਿਹਾ ਖਿਲਾਉਂਦਾ ਰਿਹਾ, ਤੇ ਜਿਹੜਾ ਮੇਰੇ ਦਾਦੇ ਦਾ ਭਰਾ ਸੀਗਾ ਉਹਨੇ ਉਹਦਾ ਸਾਰਾ ਨੱਠ ਭੱਜ ਗਿਆ, ਉਹਦਾ ਰੈਂਟ ਇਕੱਠਾ ਕਰਕੇ ਉਹਦੇ ਅਕਾਊਂਟ 'ਚ ਕਮਾਉਂਦਾ ਰਿਹਾ, ਮੇਰਾ ਚਾਚਾ ਉਹਨੂੰ ਕੋਲੋਂ ਕਮਾਉਂਦਾ ਰਿਹਾ, ਉਹਦੀ ਵੀ ਡੈਥ ਹੋ ਗਈ, ਮੇਰੇ ਚਾਚੇ ਦੀ ਵੀ ਵਿਚਾਰੇ ਦੀ ਡੈਥ ਹੋ ਗਈ। ਮਿਹਰਬਾਨੀ, ਬਹੁਤ ਸ਼ੁਕਰੀਆ ਆਪਣੇ ਮਹਿੰਦਰ ਸਿੰਘ, ਥੈਂਕ ਯੂ ਸੋ ਮਚ।
बच्चे काम करते है घर बार है आस्ट्रेलिया में थोड़ा मकान अपना है मकान थोड़ा अपना है क्या ना केड़ी गल है लख दो लख रुपये बदले तुसी अपना नौ मास का रिश्ता जेड़ा है इनू चरूंड के जेड़ा खा रहे हो वाई यू डूइंग दिस का तो इस तरह कर रहे हो केड़ी ऐसी कड़तर ने जैसे सियाने हो कत्तर साल की थोड़ी उम्र है किन्नी बाकी उम्र हैगी है कोविड उपर चढ़े आया कोविड तो कोविड जो बीमारी फैली जाती है सारा कुछ छड्डो सबर का घुट पियो तुसी अपने भरा गलबकड़ी में लो तुसी अपने भरा सद दस्यो कदे कैन आस्ट्रेलिया विचों ओदे वास्ते को कपड़ा लीड़ा जैकट घड़ी वगैरह कदे भेजा नू मेरे चाचे दा मुंडा है जी इहदे दो न्याणे इत्थे अजे दा कोई नहीं हुंदा ओदे मैं सारे लोकां दे तीजे दा डज़न्ट मैटर मैं गल करदा तुहाडी कि तुसी आ भेजे अपने चाचे दे मुंडे नू हां जी गए थे कि दित्ती आ कमीज बहुत तो नहीं हुंदे मैं आप ही कमीज ओ भी पाई हुई ओ बेबी कम ऑन स्टॉप इट प्लीज मैं पाई कदी नहीं किसे नू दित्ती है जिंदगी च जिंदगी लोग बहुत देखे है पर थोड़े वर्ग का बंदा नहीं देखा जिंदगी ताए चाचे का मुंडा हो पचास साल तो उन्हें एक कमीज दी हो कमाल का बंदा यार तू घर कमाल दा बंदा है तू कमाल दा बंदा है ए तू लोकां नु होर लोकां नु बथेरे दे देना जी नहीं ते ए जे लोकां नु दिंदा ते भरा नु कोई दिंदा भरा नु की गल है भरा नु देण लग गया कि है जे कोई न्याणा बाहर निकल नहीं हुंदा मैं उहनू हर इक नु दिंदा कपड़े बथेरे और आफ्टर आफ्टर ऑल जेड़ा भरा है तेरा ओ बच्चे ने बच्चे जो मर्जी देण अपने भरा नु तू भरा दिंदा मेरे ख्याल कि तू भरा रे कुछ नहीं जिंदगी जेड़े बच्चे आए तुसी आप इन्हां नु हेल्प कीते मंगवाउण च देखो बाती जी मैं तो आधा शो बहुत किरदा देख रहा हूँ। I don't care God damn। तो दे तो नहीं मेरे सवाल है कि तुसी इना ने बच्चिया नू अमेरिका च मगाउण दी आस्ट्रेलिया च मदद की थी आप जी ने कदे? मैंनू दस्ते हैं नहीं आर वेले। Oh my God, come on baby। तुसी मिंदर जी तुसी बस साहब एक एक कहावत हुंदी कहिंदे प्यो पर पूत पिता पर घोड़ा बहुता नहीं पर थोड़ा थोड़ा मैनू लगदा इहनां च थोड़े थोड़े वाली गल नहीं एक ना मतलब खानदानी जिवें हुंदी है ना प्यो पुत्तां दा सुभाअ मिलदा रहिंदा उही आदतां प्यो वालियां पुत्तां दे विच जांदे ने बस मेरी गल पूरी हो लैंदे हो एक सैकंड उही गल होई है आई एम गोइंग फॉर ब्रेक तुसी जिन मर्जी गल्लां करो इहनां नूं एक चीज पुछो मेरे बिहाफ ते कि इहनां ने अपनी जिंदगी दे विच अपने चाचे जेडे बच्चे आए है भरा दे इन्होंने मगौण में मदद की जो अपने आप आए सवाल पुछो प्लीज मैं ब्रेक ला लवा पुछो इन्होंने पहली गल तो है इन्हें कोई दो ट्रक जाते थे कोई भुखे ना गेरा सी जिन्हें मदद की लोड़ थी इन्हें दो ट्रक जाते जमीन मेरे नाल दी इन्हें कोल भी तुहाडे बच्चों की तुहाडे नाल बनदी हुण ओ मेरे बच्चे की हर दो ज्यादा शायद किसी की नहीं बनती होवे शायद किसी की ना बनती होवे एनी जिनी मेरी है किसी भी मेरे बारे पूछ लो जी पर क्योंकि तुहानू इस उम्र दे विच इन्ने जब्बजे दे विच फसे पए हो तुहाडे बच्चियां नू स्टेप इन करना चाहीदा गा क्योंकि वधिया नहीं लगदा जी तुसी सारी उम्र तां कढ ली हुण भरावां नाल लड़ी जांदे डूढ़ लख रुपये पिछे ओह भाजी वैल एजुकेटेड आ न्याणे मेरे जी दोनों दे विचों डॉक्टर आ संसार दे विच बड़े मतलब कबूलनी पैनी सानू सारिआं नूं गल जिथे कोई कहदे मेरे सेंटीमेंट हर्ट होए आगे उस गल नूं कोई नहीं गौलदा इत्थे किसे दा 10 रुपईआं दा नुकसान कर दिओ ਉਹ ਬਹੁਤ ਰੌਲਾ ਪਾਉਂਦਾ ਉਹ ਫਿਰ ਤੁਹਾਨੂੰ ਜਿਵੇਂ ਤੁਹਾਨੂੰ ਤਾਂ ਪਚਾਈ ਤਾਂ ਧੱਕੇ ਪੈ ਹੀ ਚੁੱਕੇ ਹੈਗੇ ਸੋ ਉਦੋਂ ਉੱਥੇ ਆਪ ਤੱਕ ਆਪਣੇ ਜਾ ਸਕਦੇ ਸਚਾਈ ਹੈ ਜੀ ਅੱਜ ਦੇ ਜ਼ਮਾਨੇ ਦੀ ਜਿਹਨੂੰ ਆਪਾਂ ਨੂੰ ਅਪਣਾਉਣਾ ਹੀ ਪੈਣਾਗਾ ਕਿ ਇਹੀ ਸਚਾਈ ਹੈ ਜੀ ਬਸ ਬਿਲਕੁਲ ਸਹੀ ਕੀ ਗੱਲ ਚਾਹੁੰਦੇ ਬੋਲੋ ਸਤਿ ਸ਼੍ਰੀ ਅਕਾਲ ਵੀ ਜੀ ਬੋਲੋ ਤੁਸੀਂ ਆਪਣੇ ਬਾਈ ਨਾਲ ਗੱਲ ਕਰੋ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੁਹਾਡੇ ਸਟਾਫ ਨੂੰ ਵੀ ਸਤਿ ਸ਼੍ਰੀ ਅਕਾਲ ਕੀ ਕਹਿਣਾ ਚਾਹੁੰਦੇ ਤੁਸੀਂ ਦੇਖੋ ਜੀ ਮੇਰਾ ਕਹਿਣਾ ਇਹਨਾਂ ਬਜ਼ੁਰਗਾਂ ਨੂੰ ਬਈ ਜੇ ਇਹ ਨਾ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਦੇਣ ਤੇ ਮੈਂ ਜੋ ਵੀ ਲੱਖ ਹੈ ਡੇਢ ਲੱਖ ਹੈ ਮੈਂ ਖੁਸ਼ ਹੋ ਕੇ ਤੁਹਾਨੂੰ ਭੇਜ ਦੂੰ ਇਹਨੂੰ ਤੁਸੀਂ ਦੇ ਦਿਓ
ਤੇ ਆਪਣੇ ਆਪ ਨੂੰ ਇਹ ਬਦਨਾਮ ਕਰਨਾ ਛੱਡ ਦੇਣ, ਨਾਲੇ ਹੋਰਨਾਂ ਨੂੰ ਵੀ ਜੀ ਲੈਣ। ਇਹਨਾਂ ਦੇ ਜਿਹੜੇ ਸੈਂਟੀਮੈਂਟ ਆ, ਇਹਨਾਂ ਨੂੰ ਬਿਲਕੁਲ ਸਮਝ ਨੀ ਕਿਸੇ ਗੱਲ ਦੀ। ਲੜਕੇ ਇਹਨਾਂ ਦੇ ਡਾਕਟਰ ਆ, ਇਹ 70 ਸਾਲ ਦੇ ਆ, ਇਹ 1.5 ਲੱਖ ਰੁਪਈਏ ਪਿੱਛੇ ਆਪਦੀ ਬੇਇੱਜ਼ਤੀ ਕਰਾਉਂਦੇ ਆ ਇੰਟਰਨੈਸ਼ਨਲ ਸ਼ੋਅ ਤੇ। 1.5 ਲੱਖ ਨੀ ਜੀ, ਇਹ 5-6 ਲੱਖ ਦਾ ਘੱਟ ਤੋਂ ਘੱਟ। ਇਹਨਾਂ ਨੂੰ ਥੋੜਾ ਬਹੁਤਾ ਸਮਝ ਆਉਣੀ ਚਾਹੀਦੀ ਆ ਵੀ ਅਸੀਂ ਕੀ ਗੱਲ ਕਰਦੇ ਹਾਂ, ਕਾਹਦੇ ਲਈ ਕਰਦੇ ਹਾਂ। ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਤੁਸੀਂ ਮੇਰੇ ਘਰ ਵਾਲੇ ਨੂੰ ਚੰਗੀ ਤਰ੍ਹਾਂ ਜਾਣਦੇ ਆ, ਵੀ ਉੱਥੇ ਜਾ ਕੇ ਅਰਦਾਸ ਕਰਦੇ ਵੇ ਤੇ ਮੈਂ 1.5 ਲੱਖ ਜੇ ਇਹਨਾਂ ਦਾ, ਮੈਂ 1.5 ਲੱਖ ਤੁਹਾਨੂੰ ਭੇਜ ਦੂ, ਤੁਸੀਂ ਇਹਦੇ ਪੱਲੇ ਪਾ ਦਿਓ ਤੇ ਇਹ ਆਉਣਾ ਆਪਣਾ ਮੂੰਹ ਬੰਦ ਰੱਖੇ। ਮੈਂ ਸੋਰੀ ਮੰਗਦਾ ਇਸ ਚੀਜ਼ ਤੋਂ, ਮੂੰਹ ਬੰਦ ਲਫ਼ਜ਼ ਯੂਜ਼ ਕਰਨ ਦੀ, ਕਿਉਂਕਿ ਅਸੀਂ ਚੰਗੇ ਨਹੀਂ ਲੱਗਦੇ ਗੇ। ਸਿਆਣੇ ਹੋ ਕੇ 70 ਸਾਲ ਦੇ ਹੋ ਕੇ ਇਹ ਕਿੰਨੇ ਝੂਠ ਮਾਰ ਚੁੱਕਿਆ ਤੁਹਾਡੇ ਕੋਲੇ, ਕਦੇ ਇਹ ਖੱਬੇ ਚਲਾ ਜਾਂਦਾ, ਕਦੇ ਇਹ ਸੱਜੇ ਚਲਾ ਜਾਂਦਾ, ਤੇ ਬੱਚੇ ਮੇਰੀ ਰਿਸਪੈਕਟ ਕਿਵੇਂ ਕਰਨਗੇ। ਨੰਬਰ 3 ਕਾਲਰ ਪਲੀਜ਼। ਮੈਨੂੰ ਕਹਿ ਰਹੇ ਜੀ ਝੂਠ ਬੋਲਦਾ ਇੱਧਰ ਉੱਧਰ। ਨੰਬਰ 3 ਕਾਲਰ ਜੀ ਬੋਲੋ। ਬਾਸੀ ਸਾਹਿਬ ਗੱਲ ਤਾਂ ਹੈਗੀ ਆ, ਹੁਣ ਦੇਖੋ ਇਸ ਉਮਰ ਦੇ ਵਿੱਚ ਇੰਨਾ ਖਰੂਦ ਪਾਉਂਦਾ ਹੈ ਬੁੜਾ, ਮੈਨੂੰ ਆਹ ਨੀ ਸਮਝ ਲੱਗਦੀ ਕਿ ਪਿਛਲੀ ਉਮਰ ਦੇ ਵਿੱਚ ਕੀ ਕਰਦਾ ਹੈਗਾ ਪੈਸੇ ਪਿੱਛੇ, 1.5-2 ਲੱਖ ਪਿੱਛੇ ਇਹਨੇ ਇੰਨਾ ਖਰੂਦ ਪਾਇਆ। ਨਾਲੇ ਦੂਜੀ ਗੱਲ ਕੀ, ਇਹਦਾ ਬ੍ਰਦਰ ਕਹਿ ਕੇ ਗਿਆ ਕਹਿੰਦਾ ਵੀ ਇਹਨੇ, ਕਿਉਂਕਿ ਮੈਨੂੰ ਲੱਗਦਾ ਕਿ ਇਹਨੇ ਆਪਣੇ ਬ੍ਰਦਰ ਦੇ ਵੀ ਪੈਸੇ ਦੇਣੇ ਆ। ਉਹ ਕਹਿ ਕੇ ਗਿਆ ਜਦੋਂ ਆਇਆ ਸੀ ਕਾਲ ਤੇ ਕਿ ਬੋਰ ਕਰਾਇਆ ਤੇ ਵੀ ਇਹਨੇ ਪੈਸੇ ਨੀ ਦਿੱਤੇ ਦਿਸ ਐਂਡ ਦੈਟ। ਤੇ ਦੂਜੀ ਗੱਲ ਹੈਗੀ ਹੈ ਕਿ ਵੀ ਹੁਣ 45 ਸਾਲ ਇਹਨੂੰ ਹੋ ਗਏ ਆਸਟ੍ਰੇਲੀਆ ਰਹਿੰਦੇ ਨੂੰ, ਠੀਕ ਹੈ ਜੀ, ਜ਼ਮੀਨ ਇਹਦਾ ਭਰਾ ਸਾਂਭਦਾ ਰਿਹਾ, ਕਹਿੰਦਾ ਵੀ ਇੰਡੀਆ ਵੀ ਉਹਦੇ ਵਾਸਤੇ ਕਦੇ ਕੁਛ ਲੈ ਕੇ ਨਹੀਂ ਗਿਆ। ਤੇ ਹੁਣ ਮਤਲਬ ਕਿ ਬਾਬਾ ਹੈਗਾ ਵੀ ਭਾਲਦਾ ਚੌਪੜੀਆਂ ਤੇ ਉਹ ਵੀ 2-2 ਤੇ ਉਹ ਵੀ ਫ੍ਰੀ ਦੀਆਂ। ਇਹ ਹੈਗਾ ਅਸਲ ਦੇ ਵਿੱਚ ਬਾਬਾ ਕੰਜੂਸ, ਸਿਰੇ ਦਾ ਕੰਜੂਸ ਹੈ, ਪੈਸੇ ਪਿੱਛੇ ਮਤਲਬ ਕਿ ਪੈਸੇ ਦਾ ਮਤਲਬ ਕਿ ਲਾਲਚੀ ਬੰਦਾ ਹੈ। ਮਤਲਬ ਕਿ ਨਾਲੇ ਕਹਿੰਦਾ ਵੀ ਮੇਰਾ ਘਰ ਨੀ ਬਣਾਇਆ, ਵੀਡੀਓ ਦੇਖੋ ਤੇ ਵੀਡੀਓ 'ਚ ਤਾਂ ਘਰ ਖੜਾ ਹੋਇਆ ਤਾਂ ਸਾਰਾ ਮਤਲਬ ਕਿ ਬਣਿਆ ਹੋਇਆ ਘਰ, ਰਾਈਟ ਹੈ। ਹੁਣ 20-22 ਲੱਖ 25 ਲੱਖ 'ਚ ਹੋਰ ਕੀ, ਉੱਥੇ ਤਾਜ ਮਹਿਲ ਖੜਾ ਕਰ ਦਿੰਦਾ ਇਹਦੇ ਵਾਸਤੇ ਜੀ। ਇਹ ਨਹੀਂ, ਇਹ ਲੈ ਕੇ ਆਇਆ ਇੱਕ ਸ਼ਰਟ 50 ਸਾਲ 'ਚ। ਜੇ ਉਹਦੇ ਵਿੱਚ ਜੇ ਹੁਣ 20-25 ਲੱਖ ਰੁਪਏ ਦੇ ਵਿੱਚ ਮਤਲਬ ਕਿ ਇਹਨੇ ਘਰ ਖੜਾ ਕਰਨਾ ਸੀਗਾ, ਉਹਦੇ ਵਿੱਚ 2-3 ਲੱਖ, ਮੈਂ ਕਹਿੰਦਾ 5-6 ਲੱਖ ਜਿੰਨੇ ਦਾ ਵੀ ਰੌਲਾ ਪੈ ਰਿਹਾ, ਠੀਕ ਹੈ ਨਾ ਜੀ। ਤੇ ਉਹਦੇ ਵਿੱਚ ਹੁਣ ਇਹ ਭਾਲਦਾ ਸੀਗਾ ਆਸਟ੍ਰੇਲੀਆ ਬੈਠਾ ਉਹਦੀ ਮਾਮਲਾ ਵੀ ਲੈਂਦਾ ਰਹੇ ਆਪਣੀ ਜ਼ਮੀਨ ਦਾ, ਵੀ ਘਰ ਵੀ ਬਣਾ ਦੇਵੇ ਉਹਦਾ, ਇਹਦਾ ਬ੍ਰਦਰ ਇਹਦਾ 20-21 ਲੱਖ ਰੁਪਏ ਦੇ ਵਿੱਚ, ਠੀਕ ਹੈ ਜੀ। ਤੇ ਉਹ ਬਾਅਦ ਦੇ ਵਿੱਚ ਇਹਦੇ ਘਰ ਦੀ ਕੇਅਰ ਵੀ ਕਰਦਾ, ਮਤਲਬ ਕਿ ਅਸਲ ਦੇ ਵਿੱਚ ਨਾ ਹੁਣ ਲੈਂਦੀ ਉਮਰ ਦੇ ਵਿੱਚ ਕਬਰ ਦੇ ਵਿੱਚ ਇਹਦੀਆਂ ਲੱਤਾਂ ਨੇ, ਹੁਣ ਅਸਲ ਦੇ ਵਿੱਚ ਇਹਨੂੰ ਆਹ ਕੰਮ ਕਰਨੇ ਨਹੀਂ ਚਾਹੀਦੇ। ਇਹਨੂੰ ਚਾਹੀਦਾ ਕਿ ਵੀ ਇਹ ਚੁੱਪ ਕਰਕੇ, ਠੀਕ ਹੈ ਪਹਿਲੀ ਗੱਲ ਤਾਂ ਇਸ ਉਮਰ ਵਿੱਚ ਜਾ ਕੇ ਘਰ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ। ਨੰਬਰ 6 ਕਾਲਰ ਪਲੀਜ਼। ਥੈਂਕ ਯੂ। ਨੰਬਰ 6 ਕਾਲਰ। ਹਾਂਜੀ ਬਾਸੀ ਸਾਹਿਬ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਸਾਰਿਆਂ ਦੇ ਆਪੋ ਆਪਣੇ ਓਪੀਨੀਅਨ ਨੇ ਹੈ ਨਾ, ਤੇ ਮੈਨੂੰ ਮਹਿੰਦਰ ਜੀ ਠੀਕ ਲੱਗਦੇ ਨੇ। ਜੇ ਇਹਨਾਂ ਦੀ ਗੱਲ ਉਹਨਾਂ ਇਹਨਾਂ ਨੇ ਭਰਾ ਨਾਲ ਹੋਈ ਸੀ ਕਿ ਹਾਂ ਵੀ 21 ਲੱਖ 'ਚ ਆਪਾਂ ਸਾਨੂੰ ਮਕਾਨ ਤਿਆਰ ਚਾਹੀਦਾ, ਤੇ ਉਹ ਭਾਵਾਂ 21,000 ਹੋਵੇ, ਇੱਕ ਜ਼ਬਾਨ ਦੀ ਵੀ ਗੱਲ ਹੁੰਦੀ ਕਿ ਆਪਾਂ ਕਿਸੇ ਬੰਦੇ ਨਾਲ ਕਰਾਰ ਕੀਤਾ, ਆਪਾਂ ਕਿਸੇ ਦਾ ਵਿਸ਼ਵਾਸ ਤੋੜਦੇ ਹਾਂ, ਆਪਾਂ ਨੂੰ ਦੁੱਖ ਤਾਂ ਹੁੰਦਾ ਹੀ ਹੁੰਦਾ। ਨੰਬਰ 5 ਕਾਲਰ ਪਲੀਜ਼। ਬਿਲਕੁਲ ਭੈਣ ਜੀ, ਇਹ ਮੇਰਾ ਪੁਆਇੰਟ ਸੀ ਸਾਰਾ। ਠੀਕ ਹੈ ਜੀ ਮਹਿੰਦਰ ਸਿੰਘ, ਠੀਕ ਹੈ ਤੁਸੀਂ ਨੰਬਰ 5 ਕਾਲਰ ਪਲੀਜ਼। ਹਾਂਜੀ ਬਾਸੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੇਰੇ ਪਾਸੇ 2 ਮਿੰਟ ਲੱਗ ਜਾਣੇ ਜੀ ਗੱਲ ਕਰਦੇ ਨੂੰ। ਮੈਂ ਆਸਟ੍ਰੇਲੀਆ ਤੋਂ ਬੋਲਦਾ ਬਾਸੀ ਸਾਹਿਬ। ਮੈਂ ਇੱਕ ਗੱਲ ਕਲੀਅਰਲੀ ਕਹਿਣਾ ਚਾਹੁੰਦਾ ਜੀ ਬਾਸੀ ਸਾਹਿਬ, ਕਿ ਆਸਟ੍ਰੇਲੀਆ ਵਿੱਚ ਸਵੇਰ ਦੇ 4 ਵੱਜਣ ਲੱਗੇ ਆ, ਤੇ ਅੰਕਲ ਹੋਣੀ ਅੰਕਲ ਇੰਨੀ ਟੈਨਸ਼ਨ ਨਾ ਰਹੋ ਜੀ ਬਾਸੀ ਸਾਹਿਬ। ਮੈਂ ਗਰੰਟੀ ਲੈਣਾ ਜੀ ਇਸ ਚੀਜ਼ ਦੀ, ਮਤਲਬ ਆਸਟ੍ਰੇਲੀਆ ਦੇ ਵਿੱਚ ਰਿਟਾਇਰਮੈਂਟ ਲਾਈਫ ਸਵਰਗ ਵਰਗੀ ਆ, ਜਿਵੇਂ ਸਵਰਗ ਆਪਾਂ ਕਹਿ ਦਈਏ ਨਾ, ਅੰਕਲ ਜੀ ਸਵਰਗ ਵਰਗੀ ਲਾਈਫ ਆ ਇੱਥੇ। ਜ਼ਿੰਦਗੀ ਦਾ ਨਜ਼ਾਰਾ ਲਓ ਜੀ ਤੁਸੀਂ, 1-2 ਲੱਖ 5 ਲੱਖ ਛੱਡਦੇ ਹੋ, ਇੱਥੇ ਬਹੁਤ ਪੈਸਾ ਤੁਸੀਂ ਕਮਾਇਆ ਹੋਣਾ ਤੁਹਾਡੇ ਮੁੰਡਿਆਂ ਨੇ। ਮਤਲਬ 5 ਲੱਖ ਤਾਂ ਤੁਸੀਂ ਕੀ ਕਹਿੰਦੇ, 5-10 ਲੱਖ ਡਾਲਰ ਦੀ ਟੈਨਸ਼ਨ ਨੀ ਹੋਣੀ ਗਾਂਹ ਜਾ ਕੇ, ਐਵੇਂ ਤੁਸੀਂ ਬਿਨਾਂ ਗੱਲ ਟੈਨਸ਼ਨ ਲਈ ਜਾਂਦੇ ਜੀ। ਇੱਕ ਪਾਸੀ ਦਾ 4-5 ਕਲਰ ਪਹਿਲਾਂ ਇੱਕ ਕਲਰ ਆਇਆ ਸੀ, ਉਹਨੇ ਦਿਲ ਤੋੜ ਕੇ ਰੱਖਤਾ ਜੀ ਮੇਰਾ। ਜੀ ਮੇਰੇ ਪਿਛਲੇ 16 ਸਾਲ ਹੋ ਗਏ ਆਸਟ੍ਰੇਲੀਆ, ਇਹਨੂੰ ਆਉਣ ਦਾ ਕੋਈ ਫਾਇਦਾ ਨੀ ਹੋਇਆ ਮੈਂ ਜੀ ਦਾ। ਪਾਸੀ ਉਹ ਬੰਦੇ ਨੇ, ਤੁਹਾਡਾ ਸ਼ੋਅ ਚੱਲਦਾ ਜੀ, ਤੁਸੀਂ ਪਿਛਲੇ 40 ਸਾਲਾਂ ਦੇ ਸ਼ੋਅ ਚਲਾਉਂਦੇ, ਤੁਸੀਂ ਲੋਕਾਂ ਨੂੰ ਜੋੜਦੇ ਹੋ ਜੀ। ਕਿੱਥੋਂ ਕੋਈ ਕਿਸੇ ਦਾ ਖਰਾਰਾ ਪੈਂਦਾ ਹੋਊਗਾ, ਕਈ ਜਾਵੇ ਫੈਮਲੀ ਨਾਲ, ਪਰ ਤੁਸੀਂ ਜੋੜਨ ਦੀ ਕੋਸ਼ਿਸ਼ ਕਰਦੇ ਆ ਜੀ। ਚਲੋ ਠੀਕ ਆ, ਤੁਸੀਂ 40 ਸਾਲਾਂ ਦੇ ਸ਼ੋਅ ਦੇ ਵਿੱਚ ਲੋਕਾਂ ਦੇ ਨੂੰ ਪੰਜਾਬ ਨਾਲ ਤੋੜਨੇ ਨੂੰ ਸ਼ੋਅ ਚਲਾਇਆ ਇਹ। ਇੱਕ ਵਾਰੀ ਬਾਕੀ ਦਾ ਮੈਨੂੰ ਜਵਾਬ ਚਾਹੀਦਾ ਇਸ ਚੀਜ਼ ਦਾ, ਬੰਦੇ ਕੋਲ ਕਿਉਂ ਤੁਸੀਂ ਲੋਕਾਂ ਨੂੰ ਤੋੜਦੇ ਪੰਜਾਬ ਨਾਲ, ਹੈ ਤੁਹਾਡੇ ਨਿਆਣੇ ਨੇ ਨਹੀਂ ਜਾਣਾ, ਤੁਹਾਡੇ ਫਲਾਨੇ ਨੇ ਨਹੀਂ ਜਾਣਾ, ਕਿਉਂ ਨਹੀਂ ਜਾਣਾ ਬਾਕੀ ਦਾ ਮੈਨੂੰ ਦੱਸੋ। ਤੁਸੀਂ 40 ਸਾਲ ਹੋ ਗਏ ਤੁਹਾਨੂੰ, ਤੁਸੀਂ ਇੰਡੀਆ ਨੂੰ ਜਾਣਾ ਨਹੀਂ, ਘਰ ਭੇਜਣੇ ਜਾਣਾ ਨੇ ਇੰਡੀਆ ਨੂੰ, ਕਿਹੜਾ ਬੰਦੇ ਨੇ ਇੰਡੀਆ ਨੂੰ ਜਾਂਦਾ।
ਲੋਕੀ ਤੁਸੀਂ ਤੋੜਨੇ ਦੀ ਗੱਲ ਕਰੀ ਜਾਂਦੇ ਸਾਰੇ, ਤੁਸੀਂ ਕਹਿੰਦੇ ਜੋੜਨੇ ਦੀ ਗੱਲ ਨੀ ਕਰਦੇ। ਇੱਕ ਗੱਲ ਬਸਿਆ, ਮੇਰੀ ਗੱਲ ਦੱਸਿਓ ਤੁਸੀਂ ਹੁਣ, ਜਿਵੇਂ ਉਹ ਬਾਈ ਕਹਿ ਕੇ ਗਿਆ ਵੀ ਤੁਸੀਂ ਆਪਣਾ ਸਾਰਾ ਕੁਝ ਉੱਥੇ ਵੇਚ ਵੱਟ ਕੇ ਇੱਧਰ ਆ ਜਾਓ, ਜੇ ਤੁਸੀਂ ਉਹ ਪੰਜਾਬ ਦੇ ਨਾਲ ਖੜਨੇ ਦਾ ਹੁਣ ਟਾਈਮ ਆਇਆ, ਸ਼ਾਇਦ ਸਰਕਾਰਾਂ ਤੋਂ ਇਹਨਾਂ ਕੋਲ ਚੇਂਜ ਹੋ ਜਾਣ, ਤੁਸੀਂ ਪੈਸੇ ਦੇ ਨਾਲ ਨੀ ਫਾਈਨੈਂਸ਼ੀਅਲੀ ਇਮੋਸ਼ਨਲੀ ਘੱਟੋ ਘੱਟ ਲੋਕਾਂ ਦਾ ਖੜੋ ਤਾਂ ਹੋਈ ਯਾਰ ਉਹਨਾਂ ਦੇ ਨਾਲ, ਉੱਥੇ ਕੌਣ ਰਹੂਗਾ? ਮੈਂ ਆਪਣੇ ਘਰਦਿਆਂ ਨੂੰ ਬਸ ਜਦੋਂ ਇੱਧਰ ਸੱਦਣਾ ਕਿ ਮੇਰੇ ਨਿਆਣਿਆਂ ਦੇ ਨਾਲ ਪਿਆਰ ਪਵੇ ਮਾੜਾ ਮੋਟਾ ਉਹਨਾਂ ਦਾ, ਮੈਂ 24 hours ਹਫ਼ਤੇ 7 days ਕੰਮ ਤੇ ਰਹਿੰਦਾ, ਦੇਖੋ ਤੁਸੀਂ ਕਿੰਨੇ ਸਿਆਣੇ ਹੋ ਤੇ ਕਿੰਨਾ ਤਜਰਬਾ ਤੁਹਾਡਾ, ਤੇ ਹੁਣ ਇੱਕ ਆਪਣੇ ਕੌਲਰ ਤੁਹਾਡੇ ਸਤਿਕਾਰ ਜੋ ਕੌਲਰ ਨੇ ਤੁਹਾਡੇ ਬਿਨਾਂ ਕਹਿਣ ਤੋਂ ਉਹਨਾਂ ਨੇ ਕਹਿ ਦਿੱਤਾ ਵੀ ਇਹ 1.5 lakh rupees ਲਵੋ ਤੇ ਕੋਈ ਗੱਲ ਨੀ ਤੁਸੀਂ ਆਪਣਾ ਝਗੜਾ ਨਿਬੇੜੋ, ਤੇ ਉਹ ਬੰਦਾ 5-6 lakh ਦੇ ਪਹੁੰਚ ਗਿਆ। ਤੇ ਬਾਸੀ ਸਾਹਿਬ ਤੁਸੀਂ ਇਹਦਾ ਸਿੱਧੂ ਸਾਹਿਬ ਨੂੰ ਵੀ ਕਹਿ ਦਿਓ, ਨੰਬਰ ਇਸ ਬਜ਼ੁਰਗ ਦਾ ਸਤਿਕਾਰ ਯੋਗ ਹੈ, ਇਹਦਾ ਨੰਬਰ ਨੋਟ ਕਰਕੇ ਰੱਖੋ ਜੀ। ਇਹਦੀ ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ? ਉਮਰ ਕਿੰਨੀ ਕੁ ਦੱਸੀ ਇਹਨਾਂ ਨੇ? 71 ਤੇ ਇਹਨਾਂ ਦੀ ਜਿਹੜੇ ਬੱਚੇ ਨੇ ਸਾਰੇ ਉਹ ਵੈਲ ਐਜੂਕੇਟਡ ਨੇ ਤੇ ਸਾਰੀਆਂ ਅੱਛੀਆਂ ਜੋਬਾਂ ਦੇ ਨੇ, ਹਨਾ ਜੀ? ਹਾਂਜੀ, ਡਾਕਟਰ ਨੇ ਕਹਿੰਦੇ ਆ। ਹਾਂਜੀ ਹਾਂਜੀ, ਤੇ ਬਾਜੀ ਸਾਹਿਬ ਤੁਸੀਂ ਇੱਕ, ਤੁਹਾਨੂੰ ਮੇਰੀ ਰਿਕੁਐਸਟ ਹੈ ਵੀ ਤੁਸੀਂ ਤੇ ਸਿੱਧੂ ਸਾਹਿਬ ਤੁਸੀਂ ਪਲੀਜ਼ ਇਹਨਾਂ ਦਾ ਜਿਹੜਾ ਨੰਬਰ ਹੈ ਨਾ ਆਪਣੇ ਪਰਸਨਲ ਜਿਹੜਾ ਸਟੋਰਸ ਕਰਕੇ ਰੱਖਿਓ, ਕਿਉਂਕਿ ਇਹਨਾਂ ਨੂੰ ਹੋਰ 5-4 ਸਾਲਾਂ ਦੇ ਵਿੱਚ, ਕਿਉਂਕਿ ਇਹਨਾਂ ਨੂੰ ਬਹੁਤ ਲੋੜ ਪੈਣੀ ਹੈ, ਇਹਨਾਂ ਨੂੰ ਇਹਨਾਂ ਦੇ ਬੱਚਿਆਂ ਨੇ ਜਦੋਂ ਧੱਕੇ ਮਾਰ ਮਾਰ ਘਰੋਂ ਕੱਢਣੇ ਨੇ ਨਾ, ਤੇ ਇਹ ਆਸਟ੍ਰੇਲੀਆ ਤੋਂ ਤੁਹਾਨੂੰ ਬੜੇ ਫੋਨ ਆਉਣੇ ਨੇ ਤੇ ਇਹਨਾਂ ਦੀਆਂ ਫੋਟੋਆਂ ਵੀ ਅਲੱਗ ਅਲੱਗ ਆਉਣੀਆਂ ਤੇ ਸਾਰੇ ਤੁਹਾਡੇ ਕਾਲਰਾਂ ਨੂੰ ਤਰਸ ਬੜਾ ਆਉਣਾ ਜੀ। ਤੇ ਇਹਦਾ ਇਹਦਾ ਵਾਸੀ ਸਾਹਿਬ ਇਹਦਾ ਜਿਹੜਾ ਨਾਂ ਹੈ ਨਾ, ਇਹਨੇ ਇਸ ਨੁਕਸਾਨ ਦਾ ਖਚਰਾ ਬੰਦਾ ਹੈ, ਇਹਦਾ ਨੁਕਸਾਨ ਜਿਹੜਾ ਨਾਂ ਇਹਦਾ ਨੋਟ ਕਰ ਲਓ ਜੀ। ਨਹੀਂ ਨਹੀਂ, ਇਸ ਤਰ੍ਹਾਂ ਕਹਿੰਦਾ ਬਜ਼ੁਰਗ ਨੇ? ਨਹੀਂ ਨਹੀਂ, ਮੇਰੀ ਗੱਲ ਸੁਣਿਓ ਬੱਚਾ, ਮੇਰੀ ਗੱਲ ਨਹੀਂ, ਡੋਂਟ ਸੇ ਦੈਟ ਪਲੀਜ਼, ਸਟਾਪ ਇਟ। ਵਾਸੀ ਸਾਹਿਬ ਨਹੀਂ ਨਹੀਂ, ਸੋਰੀ, ਇਹ ਮੇਰੀ ਗੱਲ ਸੁਣਿਓ, ਇਹਦਾ ਨਾਂ ਭਟਕੀ ਆਤਮਾ ਦੇ ਵਿੱਚ ਨਵਜੋਤ ਸਿੱਧੂ ਦੀ ਕੈਟਾਗਰੀ ਚ ਨੋਟ ਕਰ ਲਓ ਜੀ, ਇਹਨੂੰ ਆਰਾਮ ਨਹੀਂ ਆ ਸਕਦਾ। ਵਾਸੀ ਸਾਹਿਬ ਮੇਰਾ ਫੋਨ ਇਹਨਾਂ ਨੂੰ ਦੇ ਦੇਣਾ ਜੀ, ਬਜ਼ੁਰਗੋ ਤੁਸੀਂ, ਤੁਹਾਨੂੰ ਇੱਕ ਬੰਦੇ ਨੇ 1.5 lakh rupees ਬਾਸੀ ਸ਼ੋ ਤੇ ਏਅਰ ਦੇ ਉੱਤੇ ਕਹਿ ਦਿੱਤਾ ਕਿ 1.5 lakh rupees ਮੇਰੇ ਕੋਲ ਲੈ ਲਓ, ਤੁਸੀਂ ਸ਼ਾਂਤੀ ਕਰੋ, ਤੁਸੀਂ 5-6 lakh ਤੇ ਪਹੁੰਚ ਗਏ ਹੋ। ਤੇ ਬਜ਼ੁਰਗੋ ਤੁਸੀਂ, ਬਜ਼ੁਰਗੋ ਮੇਰੀ ਗੱਲ ਸੁਣਿਓ, ਇਹ ਤੁਸੀਂ ਜਿਹੜੇ ਪਲੇਟਫਾਰਮ ਤੇ ਗੱਲ ਕਰਨ ਡੇ ਹੋ ਨਾ, ਮਿਲੀਅਨ ਡਾਲਰ ਇੱਥੇ ਇਸ ਇਹ ਬਾਸੀ ਸ਼ੋ ਨੇ ਇਕੱਠੇ ਕਰਕੇ ਦਿੱਤੇ ਨੇ, ਜੇ ਤੁਹਾਨੂੰ ਇਕੱਲੇ ਪੈਸਿਆਂ ਦੀ ਗੱਲ ਹੈ ਨਾ, ਤੇ ਤੁਸੀਂ ਇੱਕ ਵਾਰੀ ਬਾਸੀ ਸਾਹਿਬ ਨੂੰ ਰਿਕੁਐਸਟ ਕਰੋ ਵੀ ਹਾਂਜੀ ਇੰਨੇ ਮੈਨੂੰ ਪੈਸੇ ਚਾਹੀਦੇ ਨੇ, ਤੇ ਤੁਸੀਂ ਯਕੀਨ ਕਰਕੇ ਮੰਨਿਓ ਇਸ ਪਲੇਟਫਾਰਮ ਦਾ, ਯਕੀਨ ਕਰਕੇ ਮੰਨਿਓ 10-15 minutes 'ਚ ਤੁਸੀਂ ਆਪ ਉੱਥੇ ਹੱਥ ਖੜੇ ਕਰ ਜਾਓਗੇ, ਬਸ ਕਰੋ ਹੁਣ, ਬਸ ਕਰੋ। ਮਹਿੰਦਰਪਾਲ ਜੀ, ਤੁਹਾਡੇ ਮਨ ਨੂੰ ਸੈਟੀਸਫਾਈਡ, ਜੇ ਤੁਹਾਨੂੰ ਜ਼ਮੀਨ ਮਿਲ ਜਾਵੇ, ਹੋਰ ਖੇਤ ਜਾਂ ਪੈਸੇ ਮਿਲ ਜਾਣ, ਫਿਰ ਠੀਕ ਹੈ? ਮੈਂ ਆਪਣੀ ਵੀ ਵੇਚ ਦੇਣੀ ਹੈ ਜੀ, ਮੈਂ ਕੀ ਕਰਨੀ ਹੈ ਉੱਥੇ? ਬਹੁਤ ਚੰਗੀ ਸੋਚ ਹੈ ਸਿੱਧੂ ਸਾਹਿਬ, ਨੋਟ ਕਰ, ਜਾਨ ਨਿਕਲ ਜਾਏਗੀ, ਪਰ ਸਿੱਧੂ ਸਾਹਿਬ ਨੇ ਆਪਣੀ ਉਹ ਡੈਰੀ ਰੱਖੀ, ਉਹ ਚ ਨੋਟ ਕਰ ਲਿਓ ਜੀ, ਭਟਕੀ ਹੋਈ ਆਤਮਾ, ਪਲੀਜ਼ ਮਿਹਰਬਾਨੀ ਬਾਜੀ ਸਾਹਿਬ। ਬਾਬੇ ਨੇ ਦੱਸਿਆ ਵੀ, ਅੰਗਰੇਜ਼ੀ ਚ ਬੋਲ ਕੇ ਵੀ ਦੱਸਿਆ, ਉਹਨੂੰ ਆਪਾਂ ਪੰਜਾਬੀ ਚ ਵੀ ਦੱਸ ਦਿੰਦੇ, ਇਹ ਕਹਿੰਦੇ ਕਿ ਮੇਰੀਆਂ ਜਿਹੜੀਆਂ ਭਾਵਨਾਵਾਂ ਸੀ, ਮੇਰਾ ਭਰੋਸਾ ਜਿਹੜਾ ਸੀ ਉਹ ਤੋੜਿਆ ਮੇਰੇ ਭਰਾ ਨੇ, ਰੌਲਾ ਸਹੇ ਦਾ ਨੀ, ਰੌਲਾ ਪਹੇ ਦਾ ਜਿਵੇਂ ਕਹਿ ਦਿੰਦੇ ਆ, ਸੋ ਪਰ ਇੱਥੇ ਪਹੇ ਦਾ ਨੀ, ਸਹੇ ਵਾਲਾ ਰੌਲਾ ਹੀ ਹੈਗਾ, ਰੌਲਾ ਪੋਲਾ ਹੀ ਹੈਗਾ, ਪਰ ਹੈਗਾ ਰਿਸ਼ਤਿਆਂ ਦਾ। ਆਪਾਂ ਇੱਕ ਦਿਨ ਬਸ ਪਿੱਛੇ ਜੇ ਗੱਲ ਕਰਦੇ ਸੀਗੇ, ਹੁਣ ਨਾ ਮੀਡੀਆ ਬਹੁਤ ਵੱਧ ਗਿਆ, ਚਾਹੇ ਅੰਗਰੇਜ਼ੀ ਮੀਡੀਆ ਲਾ ਲਓ, ਚਾਹੇ ਹਿੰਦੀ ਜਾਂ ਪੰਜਾਬੀ, ਵੱਧ ਤਾਂ ਬਹੁਤ ਗਿਆ। ਫੇਸਬੁੱਕ ਖੋਲੋ, ਉੱਥੇ ਵੀ ਖਬਰਾਂ, ਯੂਟਿਊਬ ਖੋਲੋ, ਉੱਥੇ ਵੀ ਖਬਰਾਂ, ਟੀਵੀ ਲਾ ਲਓ, ਉੱਥੇ ਵੀ ਖਬਰਾਂ। ਪਰ ਖਾਸ ਕਰ ਜਿਹੜੀ ਮੈਨੂੰ ਲੱਗਦਾ, ਸਾਨੂੰ ਪੰਜਾਬੀਆਂ ਨੂੰ, ਚਾਹੇ ਅਸੀਂ ਪੰਜਾਬ 'ਚ ਵੱਸਦੇ, ਚਾਹੇ ਅਸੀਂ ਪੰਜਾਬ ਤੋਂ ਬਾਹਰ ਵੱਸਦੇ, ਸਾਨੂੰ ਲੋੜ ਹੈ ਹੁਣ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਦੀ ਵੈਲਿਊ ਕੀ ਆ,
ਕਿਵੇਂ ਤੁਸੀਂ ਰਿਸ਼ਤੇ ਬਚਾਉਣੇ ਆ, ਉਹਨਾਂ ਦੀ ਵੈਲਿਊ ਕੀ ਆ, ਉਹ ਕਿਹੜੇ ਮੈਥਡ ਨੇ, ਉਹਨਾਂ ਦੀ ਲੋੜ ਆ। ਇਹ ਨਹੀਂ ਸਾਨੂੰ ਬਾਹਲੀ ਮੈਨੂੰ ਲੱਗਦਾ ਲੋੜ ਹੈਗੀ ਕਿ ਫਲਾਣੇ ਮੰਤਰੀ ਨੇ ਆਹ ਐਲਾਨ ਕਰਤਾ, ਫਲਾਣੇ ਨੂੰ ਜੇਲ੍ਹ ਹੋ ਗਈ, ਆਹ ਵੋਟਾਂ ਆ ਗਈਆਂ, ਆਹ ਉੱਥੇ ਆਹ ਉਦਘਾਟਨ ਹੋ ਗਿਆ। ਉਹਦੀ ਵੀ ਲੋੜ ਹੈ, ਪਰ ਇੱਕ ਲਿਮਿਟ ਤੱਕ ਲੋੜ ਹੈ। ਬਹੁਤ ਰਿਸ਼ਤਿਆਂ ਦਾ ਮਿਆਰ ਤਾਂ ਬਹੁਤ ਜ਼ਿਆਦਾ ਅਸੀਂ ਪੈਰਾਂ ਦੇ ਵਿੱਚ ਹੀ ਰੱਖ ਲਿਆ ਗਾ, ਬਾਕੀ ਸਭ ਕਿਸੇ ਨੂੰ ਅਸੀਂ ਸਿਰ 'ਤੇ ਬਿਠਾਈ ਬੈਠੇ ਹਾਂ। ਸੋ ਬਾਬੇ ਦਾ ਰੌਲਾ ਉਹੀ ਹੈਗਾ, ਪੈਸਿਆਂ ਦੀ ਤਾਂ ਉਹ ਹਜੇ ਵੀ ਗੱਲ ਨਹੀਂ ਕਰ ਰਿਹਾ, ਉਹ ਉਹਨੇ ਦੋ ਕਿੱਲਿਆਂ 'ਤੇ 45 ਸਾਲ ਕੱਢ ਲਏ ਆਸਟ੍ਰੇਲੀਆ 'ਚ ਆ ਕੇ ਵੀ। ਸੋ ਵਿਸ਼ਵਾਸ ਭਰੋਸੇਯੋਗਤਾ ਦਾ ਅੱਜ ਵੀ ਜਿਵੇਂ ਮਜ਼ਾਕ ਹੀ ਬਣ ਗਿਆ ਹੈਗਾ। ਸੋ ਰਿਸ਼ਤਿਆਂ ਦੇ ਵਿੱਚ ਇਹ ਬੜਾ ਨਿਘਾ ਰਹਿ ਰਿਹਾ, ਲੋਕਾਂ ਨੂੰ ਸੁਧਰਨ ਦੀ ਲੋੜ ਆ, ਸਮਝਣ ਦੀ ਲੋੜ ਆ ਥੋੜ੍ਹੀ ਜਿਹੀ। ਆਓ ਦੱਸੀ ਕਿ ਲੇਸਨ ਟਰਾਂਸਪੋਰਟ ਕੰਪਨੀ ਵਰਕਰ ਜੋ ਕਿ ਯੂਬਰ ਸਿਟੀ ਦੇ ਕੋਲ ਹੈ, ਇਹ ਤੁਹਾਨੂੰ 75 ਸੈਂਟ ਮਾਈਲਸ ਪੇ ਕਰ ਰਹੇ ਨੇ। ਇੱਥੇ ਤੁਸੀਂ 8 to 10,000 ਡਾਲਰ ਹਫ਼ਤੇ ਦਾ ਕਮਾ ਸਕਦੇ ਹੋ, ਮਹੀਨੇ ਦਾ ਸੋਰੀ, ਔਰ 10,000 ਡਾਲਰ ਰੋਟੇਸ਼ਨ ਬੋਨਸ ਦੇ ਰਹੀ ਹੈ, ਔਰ 80% ਡਰੋਪ ਹੁੱਕ ਐਂਡ ਲੋਡ ਡਰੋਪ ਐਂਡ ਹੁੱਕ ਦੇ ਲੋਡ ਨੇ ਡਰਾਈਵ ਐਨ ਦੇ। ਸੋ ਜਿਹੜੇ ਲੋਕ ਯੂਬਾ ਸਿਟੀ ਦੇ ਕੈਲੀਫੋਰਨੀਆ ਦੇ ਆਸ ਪਾਸ ਰਹਿੰਦੇ ਨੇ, ਹੁਣੇ ਹੀ ਪਾਲ ਬਾਲ ਨੂੰ ਫੋਨ ਕਰਨ, ਜਿਹੜਾ ਨੰਬਰ ਮੈਂ ਸਕਰੀਨ 'ਤੇ ਦੇ ਰਿਹਾ, ਲੇਸਨ ਟਰਾਂਸਪੋਰਟ ਕੰਪਨੀ। ਮੈਂ ਸਰ ਤੁਹਾਨੂੰ ਕਿਹਾ ਸੀ ਨਾ ਟਰੱਕ ਵੀ ਦਿਖਾਓ, 530-788-2588। ਦੇਖੋ ਟੈਲੀਵਿਜ਼ਨ ਵੱਲ, ਇਹਨਾਂ ਦੇ ਟਰੱਕ ਲਾਲ ਰੰਗ ਦੇ ਕਿੰਨੇ ਟਰੱਕ ਨੇ, ਇਹ ਤੁਸੀਂ ਚਲਾਉਣੇ ਆ, ਤੁਹਾਨੂੰ 10-12,000 ਡਾਲਰ ਤੱਕ ਮਹੀਨੇ ਦਾ ਦਿੰਦੇ ਕੰਪਨੀ। ਸੋ ਬੈਨੀਫਿਟ ਸਾਰੇ ਦਿੰਦੇ ਆ, ਸਾਰੀ ਫੈਮਿਲੀ ਦੇ ਬੈਨੀਫਿਟ ਨੇ, ਕੰਮ ਤੁਸੀਂ ਕਰਨਾ ਆ। ਸੋ ਪਾਲ ਬਲ ਨੂੰ ਕਾਲ ਕਰੋ, 530-788-2588 'ਤੇ ਕਾਲ ਕਰ ਸਕਦੇ ਹੋ। ਨੰਬਰ 6 ਕਾਲਰ ਪ੍ਰੋਸੀਡ ਕਰੋ, ਨੰਬਰ 6 ਕਾਲਰ ਪਲੀਜ਼ ਪ੍ਰੋਸੀਡ। ਨੰਬਰ 4 ਕਾਲਰ ਪਲੀਜ਼। ਗੁਰਜੋਤ ਲਾਈਨ ਤੇ ਹੋ? ਹਾਂਜੀ ਬਾਸੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬਾਸੀ ਸਾਹਿਬ, ਮੈਂ ਇੱਦਾਂ ਹੀ ਕਹਿਣਾ ਸੀਗਾ ਜੀ, ਜਿਵੇਂ ਸਿੱਧੂ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ ਸਹੀ ਕਹੀ ਹੈ ਜੀ ਗੱਲ, ਹੈ ਨਾ, ਵੀ ਰਿਸ਼ਤਿਆਂ ਦਾ ਕੰਮ ਖਰਾਬ ਹੋ ਰਿਹਾ। ਤੇ ਬਾਸੀ ਸਾਹਿਬ, ਮੈਂ ਇੱਦਾਂ ਕਹਿਣਾ ਵੀ ਚਲੋ ਕੋਈ ਗੱਲ ਨੀ, ਜੇ ਹੁਣ ਉਹਨੇ ਕੀਤਾ ਜਵਾਨ ਤਾਂ ਨਿਭਾਉਣੀ ਚਾਹੀਦੀ ਜੋ ਕੀਤੀ ਆ, ਪਰ ਹੁਣ ਜਿਹੜੇ ਹਿਸਾਬ ਨਾਲ ਅੰਕਲ ਦੀ ਉਮਰ ਹੋ ਗਈ, ਹੁਣ ਤਾਂ ਇਹਨਾਂ ਨੂੰ ਮੰਨ ਲਓ ਵੀ ਨਜ਼ਾਰੇ ਹੀ ਲੈਣੇ ਚਾਹੀਦੇ ਨੇ ਜ਼ਿੰਦਗੀ ਦੇ। ਗੱਲ ਪਤਾ ਨੀ, ਪਤਾ ਤਾਂ ਬਾਸੀ ਸਾਹਿਬ ਆਪਣਾ ਨੌਜਵਾਨ ਬੰਦੇ ਦਾ ਵੀ ਨੀ ਹੁੰਦਾ, ਪਰ ਗੱਲ ਐ ਵੀ ਜਿਹੜੇ ਹਿਸਾਬ ਨਾਲ ਉਮਰ ਹੈ ਜੀ, ਨਜ਼ਾਰੇ ਲਓ ਟੱਟਰੀ ਵਾਲੇ ਬਾਬਿਆਂ ਕੋਲ, ਜਿਵੇਂ ਪੈਸਾ ਜੋੜਿਆ ਇੰਨਾ ਜੋੜ ਕੇ ਕੀ ਕਰਨਾ ਗਾ ਜੀ, ਨਜ਼ਾਰੇ ਲਓ ਜ਼ਿੰਦਗੀ ਜੀ। ਬਹੁਤ ਬਹੁਤ ਮਿਹਰਬਾਨੀ ਜੀ। ਨੰਬਰ 3 ਕਾਲਰ, ਸਤਿ ਸ਼੍ਰੀ ਅਕਾਲ ਜੀ। ਜੀ ਜੀ ਬੋਲੋ ਜੀ, ਬੋਲੋ। ਹੈਲੋ, ਗੱਲ ਕਰੋ ਵੀਰ ਜੀ, ਗੱਲ ਕਰੋ। ਹਾਂਜੀ ਹਾਂਜੀ, ਮੈਂ ਕਿਹਾ ਇਹਨਾਂ ਨੂੰ ਕਹੋ ਤੁਹਾਡੇ ਕੋਲ ਇੰਨਾ ਦੂਸਰਾ ਮਾਮਲਾ ਆਉਂਦਾ, ਜਿਹੜਾ ਠੇਕਾ ਆਉਂਦਾ ਆਰਾਮ ਨਾਲ, ਸਮਝੋ 2 ਸਾਲ ਨਹੀਂ ਆਇਆ ਸੀ, ਉਹ ਜਿਹੜਾ 1.5-2 ਲੱਖ ਲਾ ਲਓ। ਬਾਕੀ ਉਹ ਬਸ ਆਹ ਮਜੀਠੀਏ ਨੂੰ ਕੀ ਗੱਲ, ਉਹ ਕਹਿੰਦੇ ਫੇਰ, ਕਹਿੰਦੇ ਉਹਦੀ ਜਮਾਨਤ ਰੱਦ ਹੋ ਗਈ, ਹੁਣ ਫੇਰ ਲੁੱਕ ਗਿਆ। ਹਾਂਜੀ, ਤੁਸੀਂ ਪਿਛਲੇ ਵੀਕ ਵੀ ਸਵਾਲ ਕੀਤਾ ਸੀ ਬਾਦਲ ਤੇ ਜਾਂਦਾ ਡਰਦਾ, ਮੈਂ ਤੁਹਾਨੂੰ ਸੁਣੋ ਗੱਲ ਧਿਆਨ ਨਾਲ, ਜਿਹੜੇ ਪੋਲੀਟੀਸ਼ੀਅਨ ਲੋਕ ਨੇ, ਪੋਲੀਟਿਕਸ ਦੇ ਵਿੱਚ ਬੜਾ ਕੁਛ ਦੇਖਣਾ ਪੈਂਦਾ, ਇਲੈਕਸ਼ਨ ਤੱਕ ਬੜਾ ਕੁਛ ਹੋਣਾ, ਠੀਕ ਹੈ ਨਾ। ਮੈਂ ਕੋਈ ਅਕਾਲੀ ਪਾਰਟੀ ਨਹੀਂ ਹੈ, ਮੈਂ ਕਾਂਗਰਸ ਦਾ ਨਹੀਂ ਹੈ, ਮੈਂ ਕਿਸੇ ਬੀਜੇਪੀ ਦਾ, ਮੈਂ ਕਿਸੇ ਪਾਰਟੀ ਦਾ ਨਹੀਂ ਹੈ। ਤੁਸੀਂ ਵੀ ਸਿੱਧੂ ਸਾਹਿਬ ਤੁਹਾਡੇ ਧਿਆਨ ਦਿਓ, ਫੁਲਾਈ ਨਹੀਂ ਕੱਟਣਾ, ਉਹ ਲੁਕਿਆ ਉਹ ਨਹੀਂ ਲੁਕਿਆ, ਆਈ ਡੋਂਟ ਨੋ। ਉਹਨਾਂ ਨੇ ਜਮਾਨਤ ਜਿਹੜੀ ਹੈ ਕੱਲ੍ਹ ਨੂੰ ਫਿਰ ਸੁਪਰੀਮ ਕੋਰਟ 'ਚ ਹੋ ਜਾਣੀ ਹੈ। ਉਹਨਾਂ ਦੀ 24 ਤਰੀਕ ਤੱਕ ਉਹਨਾਂ ਨੂੰ ਜਮਾਨਤ ਮਿਲੀ ਸੀ, ਅਤੇ ਉਸ ਤੋਂ ਬਾਅਦ ਉਹਨਾਂ ਨੇ ਹੁਣ ਆਪਣੇ ਸੁਪਰੀਮ ਕੋਰਟ ਵਿੱਚ ਅੱਜ ਦਿੱਤੀ ਹੈ, ਤਾਂ ਉਹਨਾਂ ਨੇ ਜਮਾਨਤ ਜਿਹੜੀ ਪਰਮਾਨੈਂਟ ਲੈਣੀ ਹੈ। ਇੱਕ ਸਿਸਟਮ ਹੈ ਉਹਦੇ ਮੁਤਾਬਕ ਫੋਲੋ ਕਰ ਰਹੇ ਹਾਂ, ਉਹ ਲੁਕਿਆ ਨਹੀਂ ਹੈ ਜ਼ਿੰਦਗੀ ਵਿੱਚ, ਕਿਉਂਕਿ ਮੇਰਾ ਰਿਸ਼ਤੇਦਾਰ ਨਹੀਂ ਹੈ ਉਹ, ਬਟ ਜਿਹੜੀ ਟਰੂ ਹੈ ਉਹ ਫੈਕਟ ਇਹ ਆ, ਠੀਕ ਹੈ। ਤੁਸੀਂ ਦੂਜੇ ਵੀ ਗੱਲਾਂ ਕਰਿਆ ਕਰੋ, ਜੇ ਚੰਨੀ ਦੀ ਗੱਲ ਕਰਦੇ ਹਾਂ ਤੁਸੀਂ ਚੀਕਾਂ ਮਾਰਦੇ ਤੁਸੀਂ ਲੋਕ, ਖਾਸ ਕਰਕੇ ਇਹ ਕਾਲਰ ਜਿਹੜਾ ਆ। ਆਈ ਥਿੰਕ ਅਨਫ ਸੌਂਡ, ਅਨਫ ਇਜ਼ ਅਨਫ। ਔਰ ਇਹ ਤੁਸੀਂ ਮੰਨਦੇ ਹੋ ਕਿ ਹਨੀ ਦੇ ਕੋਲੋਂ ਜਿਹੜਾ 1 ਕਰੋੜ ਰੁਪਈਆ ਆਇਆ, ਕੌਣ ਉਹ ਰੱਖ ਕੇ, ਮੈਂ ਰੱਖਿਆ ਆ, ਉਹ ED ਰੱਖ ਕੇ ਆਏ ਆ, ਔਰ ਗੱਡੀਆਂ ਦਿੱਤੀਆਂ ਸੀ, ਜੈਪਸੀ ਦਿੱਤੀਆਂ ਸੀ, ਕਿਉਂ ਦਿੱਤੀਆਂ ਸੀ ਉਹਨੂੰ, ਕਿਹਨੇ ਦਿੱਤੀਆਂ, ਉਹ ਚੰਨੀ ਨੇ ਦਿੱਤੀਆਂ ਨਾ। ਸੋ ਉਹ ਵੀ ਗੱਲ ਕਰਿਆ ਕਰੋ ਨਾ, ਗੱਲ ਕੋਈ ਕਰਦੇ ਆ, ਗੱਲ ਦੂਜੀ ਕਰਕੇ ਆਇਆ। ਜੇ ਤਾਂ ਮਨ ਨੂੰ ਇੰਨੀ ਖੁਸ਼ੀ ਹੁੰਦੀ ਆ ਕਿ ਮਜੀਠੇ ਨੂੰ ਜਮਾਨਤ ਜਿਹੜੀ ਸੀਗੀ ਉਹ ਟੈਂਪਰੇਰੀ ਆਰਜ਼ੀ ਤੌਰ 'ਤੇ 24 ਤੱਕ ਮਿਲੀ ਸੀਗੀ, ਹੁਣ ਉਹਨਾਂ ਨੇ ਅਪਲਾਈ ਸੁਪਰੀਮ ਕੋਰਟ ਵਿੱਚ ਕਰ ਦਿੱਤੀ, ਉਹਨਾਂ ਨੂੰ ਜਮਾਨਤ ਕੱਲ੍ਹ ਮਿਲ ਜਾਊਗੀ, ਉਹਨਾਂ ਨੇ ਫਾਰਮ ਭਰ ਦੇਣੇ, ਗੱਲ ਖਤਮ। ਸੋ ਇਹੋ ਜਿਹੇ ਇਸ਼ੂਜ਼ ਜਿਹੜੇ ਨੇ ਪੋਲੀਟਿਕਸ ਦੇ ਵਿੱਚ ਹੁੰਦੇ ਰਹਿੰਦੇ ਨੇ, ਜੋ ਕਰਾਉਂਦੇ ਨੇ, ਤੁਹਾਨੂੰ ਪਤਾ ਇਹ ਕੌਣ ਕਰਦੇ ਨੇ, ਕੀ ਕਰਦਾ, ਇੱਕ ਨਵਜੋਤ ਚਿੰਬੜਿਆ ਹੋਇਆ ਚੜੇਲ ਦੀ ਤਰ੍ਹਾਂ ਉਹਨੂੰ, ਔਰ ਨਵਜੋਤ ਜਿਹੜਾ ਕਿਹੋ ਜਿਹਾ, ਕਿੰਨਾ ਕੁ ਬੰਦਾ ਵਧੀਆ ਆ, ਕਿੰਨਾ ਕੁ ਗ੍ਰਾਫ ਹੈ ਉਹਦਾ, ਬੱਚੇ ਵਾਲੀ ਹਰਕਤਾਂ ਉਹ ਕਰਦਾ ਆ। ਸਾਨੂੰ ਪੰਜਾਬ ਲਈ ਸੰਸੀਅਰ ਲੋਕ ਚਾਹੀਦੇ ਨੇ ਕਿ ਪੰਜਾਬ ਦੇ ਵਿੱਚ ਵਾਸਤੇ ਲੋਕਾਂ ਲਈ ਕੁਛ ਕਰ ਸਕਣ। ਤੁਸੀਂ ਉਹਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਬਾਰੇ ਵੀ ਇਹ ਸ਼ਬਦ ਬੋਲੇ ਆ, ਜਿਵੇਂ ਕਿ ਉਹ ਨਿੱਕਾ ਬੇਬੀ ਹੁੰਦਾ, ਔਰ 6 ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ 'ਤੇ ਰਹੇ ਨੇ, ਲੋਕਾਂ ਨੇ ਬਣਾਏ ਨੇ, ਮੈਂ ਨਹੀਂ ਬਣਾਏ, ਔਰ ਤੁਹਾਨੂੰ ਪਤਾ ਨਹੀਂ ਇੰਨੀ ਐਲਰਜੀ ਕੀ ਹੋ। ਮੈਂ ਕਿਹਾ ਜੀ ਤੁਸੀਂ ਉਹਨਾਂ ਕੋਲ ਜਾਓ, ਤੁਹਾਡੇ ਤੁਸੀਂ ਆਵਾਸੀ ਨਹੀਂ ਲੈ ਸਕਦੇ ਉਹਨਾਂ ਮੋਹਰੇ, ਫੋਨ ਕਰਕੇ ਡਾਲ ਕਰਕੇ ਰੱਖ ਦੇਣਾ, ਕੁਛ ਸੈਂਸ, ਕੁਛ ਸਿੱਖੀ, ਇੱਕ ਮੈਨਰ ਸਿੱਖੋ ਕੁਝ ਗੱਲ ਕਰਨ ਦੇ, ਰੇਡੀਓ 'ਤੇ ਗੱਲ ਕਰਨੀ। ਤੁਸੀਂ ਜਿਹਨੂੰ ਪਾਰਟੀ ਚਾਹੁੰਦੇ ਹੋ
मैं चाहता कि लोग जो चाहते हैं वह होना चाहिए आ लोगों का फैसला जो सू स्वीकार करना चाहिए आ पंजाब के लोग जिन चाहते उन्होंने वोट पानी चाहिए है। पर यह मैं गल की कि पंजाब हिंदुस्तान के भारत के प्रधानमंत्री जिते आए साढ़े पंजाब दे विच उन्होंने बहुत कुछ अनाम बहुत कुछ पंजाब देना सगा जिहड़ा कि उन्होंने बिचे रह गया बिचे फिर अधूरी रह गई क्योंकि सिक्योरिटी नहीं सी पूरी प्रॉपर करनी जिम्मेवारी बनी चन्नी की जी चन्नी ने की चेनी गई ये जिन्नी जिम्मेवार करोड़ा रुपया जो निकलिया चन्नी रस्तर तो चन्नी की किन्नी इनवॉल्वमेंट है किन्नी किन्नी मैं नहीं कह रहा यह आने वाला समा दसूगा। सो यह सारा कुछ है चन्नी को पॉलिटिशियन नहीं है इन्हें को कुछ साल पहला गल करते की हूँ किन्ना क्वेश्चन बनाया लोगों ने कितों आ गया इन्हों का पैसा ये सारा सोचा करो तुम वेखो सही हफ्ते बड़ा कुछ आना है। हाँ जी नंबर फाइव कॉलर फोर कॉलर आई मैं क्लोज कर रहा लाइन हूँ इस वे नंबर फोर कॉलर प्लीज प्रोसीड करो इंडिया तो कॉल है नंबर फोर कॉलर बड़ी मेहरबानी जी बहुत बहुत शुक्रिया अपने महेंद्र जी असि गलबात करा थैंक यू वेरी मच सत श्री अकाल जी बहुत बहुत शुक्रिया धन्यवाद असि वापस आ रहे हैं।